ਸਾਹਿਬ ਅਤੇ ਨਾਨਕ ਮੱਤਾ ਸਾਹਿਬ। ਨਾਨਕ ਮੱਤਾ ਸਾਹਿਬ ਉੱਤਰਾਖੰਡ ਊਧਮ ਸਿੰਘ ਨਗਰ ਵਿੱਚ ਇੱਕ ਛੋਟਾ ਜਿਹਾ ਸ਼ਹਿਰ ਹੈ। ਜੋਗੀਆਂ ਦਾ ਮੱਤ ਹੋਇਆ ਕਰਦਾ ਸੀ। ਗੋਰਖ ਮੱਥਾ ਦੇ ਸਥਾਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਇੱਕ ਉਦਾਸੀ ਦੌਰਾਨ ਗੋਰਖ ਮੱਥਾ ਜਾ ਕੇ ਵਿਚਾਰ ਕੀਤੇ। ਗੁਰੂ ਨਾਨਕ ਦੇਵ ਜੀ ਦੇ ਸਿੱਖਾਂ ਨਾਲ ਕੀਤੇ ਵਿਚਾਰਾਂ ਦਾ ਸੱਚ ਸਿੱਧੇ ਗੋਸ਼ਤ ਬਾਣੀ ਵਿੱਚ ਹੈ। ਗੁਰੂ ਨਾਨਕ ਦੇਵ ਜੀ ਨੇ ਜਦੋਂ ਆਹੀ ਬਾਣੀ ਕੀਰਤਨ ਕੀਤੇ ਤਾਂ ਜੋਗੀਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਉਹਨਾਂ ਦੀ ਮੱਤ ਬਾਰੇ, ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਨਿਰੰਕਾਰੀ ਹਾਂ। ਜੋਗੀਆਂ ਨੇ ਗੁਰੂ ਜੀ ਨੂੰ ਜੋਗ ਧਾਰਨ ਕਰਨ ਲਈ ਕਿਹਾ। ਗੁਰੂ ਜੀ ਨੇ ਉੱਤਰ ਕੀਤਾ ਕਿ ਸੱਚ ਦਾ ਮਾਰਗ ਤੇ ਕਿਹ ਪੈਸਨਾ ਹੈ ਜੋ ਆਪਣੇ ਆਪ ਬੁਰਾਈਆਂ ਤੋਂ ਦੂਰ ਰੱਖਦਾ ਹੈ, ਉਸ ਨੂੰ ਹੀ ਸੱਚ ਦਾ ਮਾਰਗ ਮਿਲਦਾ ਹੈ। ਕੈਂਠਾ ਤੇ ਡੰਡਾ ਤਰਨ ਕਰਨ, ਸਰੀਰ ਤੇ ਰਾਖ ਮਲਣੀ, ਵਾਲ ਕਟਾਉਣੇ ਕੋਈ ਜੋਗ ਨਹੀਂ ਹੈ। ਗੁਰੂ ਜੀ ਨੇ ਕਿਹਾ ਕਿ ਇਹਨਾਂ ਚਿੰਨ੍ਹਾਂ ਨੂੰ ਪ੍ਰਾਪਤ ਕਰਕੇ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਮਾਇਆ ਵਿੱਚ ਰਹਿ ਕੇ ਆਪਣੇ ਆਪ ਨੂੰ ਅਡੋਲ ਰੱਖਣਾ ਚਾਹੀਦਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਔਲਖ ਨਿਰੰਜਨ ਕਹਿੰਦੇ ਹੋਏ ਪਹਾੜਾਂ ਵੱਲ ਚੱਲ ਪਏ। ਗੁਰੂ ਜੀ ਦੇ ਚਰਨ ਚੌਹਾਨ ਨਾਲ ਇਸ ਅਸਥਾਨ ਦਾ ਨਾਮ ਗੋਰਖ ਮੱਥਾ ਤੋਂ ਨਾਨਕ ਮੱਥਾ ਪੈ ਗਿਆ। ਸੁਮੇਰ ਪਰਬਤ। ਗੁਰੂ ਨਾਨਕ ਦੇਵ ਜੀ ਦੇ ਜਦੋਂ ਸੁਮੇਰ ਪਰਬਤ ਤੇ ਗਏ ਤਾਂ ਉੱਥੇ ਤਾਂ ਸਿੱਖ ਰਹਿੰਦੇ ਸਨ, ਆਪਣੇ ਆਪ ਨੂੰ ਕਰਾਮਾਤੀ ਸਮਝਦੇ ਸਨ, ਦੂਸਰਿਆਂ ਲੋਕਾਂ ਨੂੰ ਨੀਚ ਸਮਝਦੇ ਸਨ, ਇਸਤਰੀਆਂ ਨੂੰ ਚੰਗਾ ਨਹੀਂ ਸਮਝਦੇ ਸਨ ਅਤੇ ਉਹਨਾਂ ਦੇ ਹੱਥ ਦੀ ਕੋਈ ਵੀ ਬਣੀ ਚੀਜ਼ ਨਹੀਂ ਖਾਂਦੇ। ਸਿੱਖ ਹੈਰਾਨ ਹੋ ਕੇ ਪੁੱਛਣ ਲੱਗੇ ਕਿ ਇੱਥੋਂ ਸਿੱਖਾਂ ਤੋਂ ਬਗੈਰ ਕੋਈ ਨਹੀਂ ਆ ਸਕਦਾ, ਤੁਸੀਂ ਕਿਵੇਂ ਪਹੁੰਚ ਗਏ? ਗੁਰੂ ਜੀ ਨੇ ਕਿਹਾ, ਮੈਂ ਸਰਬ ਸੇਵਾ ਸ਼ਕਤੀਆਂ ਤੇ ਉਸ ਦੀ ਮਿਹਰ ਨਾਲ ਇੱਥੇ ਆਇਆ ਹਾਂ। ਸਿੱਖਾਂ ਨੇ ਗੁਰੂ ਜੀ ਨੂੰ ਕਿਹਾ ਕਿ ਤੁਹਾਡੀ ਮੱਤ ਕੀ ਹੈ? ਤੇ ਗੁਰੂ ਜੀ ਨੇ ਕਿਹਾ, ਧਰਮ ਦੀ ਕਮਾਈ ਕਰਨਾ। ਤੁਸੀਂ ਤਾਂ ਪ੍ਰਮਲੋਕ ਵਿੱਚ ਟਿਕੇ ਹੋਏ ਹੋ ਤੇ ਤੁਹਾਡੀ ਮੱਤ ਭੂਮੀ ਦੀ ਹਨੇਰ ਗਰਦੀ ਮਚੀ ਹੋਈ ਹੈ। ਪਾਪ, ਝੂਠ, ਬੇਈਮਾਨੀ, ਪਰਮ ਪਖੰਡ ਸਭ ਪੈਸੇ ਹਨ। ਜਨਤਾ ਨਿਮਾਣ ਹੋ ਚੁੱਕੇ, ਤੁਹਾਡੇ ਵਿੱਚ ਉਹਨਾਂ ਨੂੰ ਸੁਧਾਰਨ ਦੀ ਹਿੰਮਤ ਨਹੀਂ ਹੈ। ਤੁਸੀਂ ਲੋਕਾਂ ਤੇ ਭਾਰ ਬਣ ਕੇ ਬੈਠੇ ਹੋ, ਉਹਨਾਂ ਦੇ ਦਮ ਤੇ ਪਾਲਦੇ ਹੋ। ਉਹਨਾਂ ਨੇ ਫਿਰ ਵੀ ਗੁਰੂ ਜੀ ਨੂੰ ਪਰਮਾਣਿਆ ਤੇ ਯਤਨ ਕੀਤਾ। ਗੁਰੂ ਸਾਹਿਬ ਨੂੰ ਪਾਣੀ ਲੈਣ ਭੇਜਿਆ। ਆਪਣੀ ਕਰਾਮਾਤਾਂ ਨਾਲ ਚਿੱਪੇ ਵਿੱਚ ਹੀਰੇ ਪਾ ਦਿੱਤੇ। ਗੁਰੂ ਸਾਹਿਬ ਆਖੇ ਕਹਿਣ ਲੱਗੇ ਕਿ ਉੱਥੇ ਤਾਂ ਪਾਣੀ ਨਹੀਂ ਹੈ, ਸਭ ਮਿੱਟੀ ਹੈ। ਸਿੱਖ ਮਰਾ ਗਿਆ। ਜਿਨ੍ਹਾਂ ਵਿੱਚ ਇੱਕ ਪਰਮਕਾਰੀ ਜਮੇ ਸੀ, ਸਿੱਖ ਸਮਝ ਕੇ ਸੁਣ ਗਏ ਉਹਨਾਂ ਦਾ ਰਾਜ ਗਲਤ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਗੁਰਸ਼ਾਨ ਸਿੰਘ ਹੁੰਜਣ ਤੋਂ ਬਾਅਦ ਦੀਪ ਸਿੰਘ ਸੱਗੂ ਆਪ ਜੀ ਨੂੰ ਸੰਬੋਧਨ ਹੋਣਗੇ। ਦੀਪ ਸਿੰਘ ਸੱਗੂ ਤੋਂ ਬਾਅਦ ਮਹਿਕਦੀਪ ਸਿੰਘ, ਤੁਹਾਡੀ ਟਰਨ ਹੈ ਤੇ ਫਿਰ ਸਾਡਾ ਚੌਥਾ ਗਰੁੱਪ ਖਤਮ ਹੋ ਜਾਏਗਾ। ਦੀਪ ਸਿੰਘ ਸੱਗੂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦੀਪ ਸਿੰਘ ਸੱਗੂ ਹੈ ਅਤੇ ਮੈਂ ਗੁਰਮਤਿ ਸਕੂਲ ਸਾਊਥ ਸੀ ਦਾ ਵਿਦਿਆਰਥੀ ਹਾਂ। ਅੱਜ ਮੈਂ ਟੌਪਿਕ 1 ਦੀ ਸਪੀਚ ਕਰਾਂਗਾ, explaining the discussions between the yogis and Guru Nanak Dev. After the Guru took his route towards Mata, which was the abode of yogis of the Gorakhnath clan. Gurdwara Shri Nanak Mata Sahib is associated with Guru Nanak Sahib Ji. At the time, Gurdwara Shri Nanak Mata Sahib was the abode of the devotees of Guru Gorakhnath, and it was called Gorakh Mata. The yogis who lived there did not want the local people to become learned enough to challenge their superiority. Therefore, by using their occult power, they successfully exploited the poor people and obtained advantage due to their ignorance. These yogis had power of Riddhi Siddhi. Their blessings were eagerly sought by the family men. People avoided their curses at all costs. Public from far and near had heard about these yogis and their popularity was widespread. It is said that these yogis also had heard about the Guru. When Guruji reached there, they received him with great courtesy and invited him to adopt their cult, wear their garb and join them as a yogi. The Guru explained to them that the life of seclusion which was not in the service of their fellow beings was worthless. Guru Nanak Sahib Ji sat near the present location of the Gurdwara, meditating under a pipal tree. The yogis were surprised to see him there, as this place was quite inaccessible, especially during the winter months. The weather being cold, Pai Mardana asked the yogis for some fire. However, they refused to help Pai Mardana. The yogis instead taunted him and told him that he should go and ask his Guru who was with him. At this, Guru Nanak Sahib Ji looked at a pile of firewood nearby and instantly ignited. Pai Mardana was thus able to keep warm and enjoy the fire. Suddenly, the weather changed for the worse and it began to rain. As a result, the fire lit by the yogis was extinguished, but the one lit by Guruji was not affected at all. The yogis realized their mistake and fell at the feet of the Guru. The next morning, they all gathered together and came to Guruji for a religious discussion. They again used their occult powers and tried to lift the pipal tree, which Guruji was sitting out of the ground. When the tree had risen by a few feet, Guruji simply placed his hand on it and it stopped rising. The same tree can be seen in the Gurdwara compound. Guruji explained to the yogis that the path of true meditation and salvation. The yogis learned from the Guru and gained valuable knowledge. This place then became known as Nanak Mata and became a major center of the Udasi sect. Secondly, Sumer Parbat. One story of Guru Nanak Dev Ji mentions that during his travels, Guru Nanak reached the Sumer Parbat, which was the habitat of 9 Naths and 84 Siddhs, besides 6 Jatis. Traditional Sikh historians suggest the meeting in this Sakhi may have taken place in Achal Batala. The chief was Guru Gorakhnath. Guru Nanak called on them and offered his greetings with due courtesy and invited them to a meeting. The Siddhs reciprocated the salutation in the name of the Adi Purkh and welcomed him, saying, "You have obliged us with your visit. This is indeed kind of you." Then followed Guru Nanak's discourse with Gorakhnath. The Guru Nanak Dev Ji recited Japji Sahib, the Siddh Gosht and several other hymns. Gorakhnath invited the Guru to become a yogi, wear yogis dress with earrings and adopt a Guru, for no one should be without a Guru. "I am not without a Guru, I have a Guru," responded Guru Nanak Dev Ji. "Well then, who is a Guru?" asked Gorakhnath. "My Guru is the Creator itself." Gorakhnath questioned Guruji by asking, "What are God's attributes?" In an answer to this question, Guru Nanak recited the first slok of Japji Sahib, "Aad Sach, Jugad Sach, Happy Sach,
Nanak hosi pi sach. After hearing the slok, Gorakh said, well then all living things that exist are also true and eternal. Are they not? Attributes of the Creator and those created by Him should be the same. Could these be different? After hearing this, Guruji said that all things take birth and are subject to death. They are subject to pride and attachment. They suffer pain in pursuit of pleasure. They are object to lust, which leads to trouble. Because of their own weakness, they are susceptible to vice and suffer consequences of their deeds, which make them dance like frivolous monkeys. They know no rest place. How can such beings be called true or eternal? The Creator alone is eternal. To which Gorakhnath responded, if the created beings are not the Creator, they are God's sons and therefore must be like God. There is no difference between a father and his son. Guruji answered him by saying that all beings are certainly God's children, but such sons as become lunatics are tied to a pillar and are given food and water at fixed timings. Son of a king is indeed entitled to a throne, but because of lunacy, he meets this degrading treatment. His claim to rule holds only if he is cured by some physician through proper treatment. In the same way, man, because of ignorance, remains in a state compared to lunacy. It is only when he follows the teaching of the perfect master and adopts the medicine of virtues that he becomes one with Brahman, shedding all superstition and ignorance. The attributes of the Lord Father became part of its own nature. Thus, and Guru, and the third one of a party of musicians. More and more people gathered around. This made the yogis very angry and they were determined to humble the Guru. Whenever the money the musicians were getting from the audience, they put it in a bowl. Somehow the yogis stole the bowl full of money and hid it someplace, thinking that the musicians would go to Guru for help, and if the Guru was unable to locate the bowl, he would be humbled. Knowing about the greatness of the Guru, the musicians went to the Guru for help to find the bowl of money. The wonderful Guru told them about the mischief of the yogis and recovered from the hiding place. Thus the yogis suffered a next attack from the yogis were discovered. As mentioned before, the Guru, after his travels, laid aside the apparel and put up an ordinary of a family man. The yogi said, "O Guru, you are a holy man, but you are wearing a garb of a family person." Yogi Bhagarnath further asked the Guru, when the milk becomes sour, no butter is produced by churning it. Why have you cast away from a hermit's dress and donned ordinary clothes? He replied, how to wash the Thou hast become the anchoress after abandoning the family life, and yet thou goes to beg the houses of family men. Upon this reply, the yogis were enraged, and through the miraculous powers, they started to harass the Guru. One yogi became a cobra to frighten the Guru, and the other became a wolf. The powerful Guru sat calmly and unharmed. When the yogis were beaten badly, Bhagarnath asked the Guru that he exhibited miracles in the world, why he was slow to exhibit the same to them. The Guru replied that there are no miracles except the true name. Vaheguru Ji Ka Khalsa, Vaheguru Ji Ki Fateh. Thanks, Bole so nihal. Sat Sri Akal। ਇੱਥੇ ਈਸਟ ਅਫਰੀਕਨ ਰਾਮਗੜੀਆ ਬੋਰਡ ਦੇ ਪ੍ਰੈਜ਼ੀਡੈਂਟ ਸਰਦਾਰ ਜਸਵਿੰਦਰ ਸਿੰਘ ਵਿਰਦੀ, ਵਾਈਸ ਪ੍ਰੈਜ਼ੀਡੈਂਟ ਸਰਦਾਰ ਸੁਰਿੰਦਰ ਸਿੰਘ ਸੀਰਾ, ਟਰਸਟੀ ਡਾਕਟਰ ਰਵਿੰਦਰ ਸਿੰਘ ਮਠਾਰੂ ਤੇ ਡਿਪਟੀ ਜਨਰਲ ਸੈਕਟਰੀ ਸਰਦਾਰ ਕਮਲਜੀਤ ਸਿੰਘ ਸੀਰਾ ਇੱਥੇ ਹਾਜ਼ਰ ਹਨ, ਤੇ ਨਾਲ ਹੀ ਸਰਦਾਰ ਹਰਦੇਵ ਸਿੰਘ ਕਲਸੀ ਜੋ ਕਿ ਇੱਥੇ ਸੈਕਟਰੀ ਦੀ ਸੇਵਾ ਨਿਭਾਉਂਦੇ ਹਨ, ਉਹ ਹਾਜ਼ਰ ਹਨ। ਅਸੀਂ ਸਾਰਿਆਂ ਨੂੰ ਵੈਲਕਮ ਕਰਦੇ ਹਾਂ। ਤੇ ਸਿੱਖਮੈਨ ਸੁਸਾਇਟੀ ਦੀ ਪਾਸਟ ਚੇਅਰਪਰਸਨ ਮਿਸਿਸ ਸੁਰਿੰਦਰ ਕੌਰ ਸੱਗੂ, ਅਸ਼ਵਿੰਦਰ ਕੌਰ ਮਠਾਰੂ, ਨਾਲ ਹੀ ਛਿੰਦੀ ਸੱਗੂ, ਗੁਰਸ਼ਾਨ ਕਲਸੀ, ਅਸੀਂ ਸਾਰਿਆਂ ਨੂੰ ਵੈਲਕਮ ਕਰਦੇ ਹਾਂ। ਹੁਣ ਮਹਿਕਦੀਪ ਸਿੰਘ ਤੁਹਾਨੂੰ ਸੰਬੋਧਨ ਹੋਏਗਾ। ਮਹਿਕਦੀਪ ਸਿੰਘ ਇਹ ਵੀ ਗੁਰਮਤ ਸਕੂਲ ਸੌਸੀ ਦਾ ਸਟੂਡੈਂਟ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਕਿ ਗੁਰੂ ਨਾਨਕ ਦੇਵ ਜੀ ਵੇਲੇ ਮੁਸਲਮਾਨ ਹਕੂਮਤ ਨੂੰ ਪੈ ਖਾਣ ਵਾਲੇ ਅਤੇ ਖੁਸ਼ਾਮਦੀ ਖੱਤਰੀਆਂ ਤੇ ਬ੍ਰਾਹਮਣਾਂ ਵਿੱਚ ਧਾਰਮਿਕ ਤੇ ਸੱਭਿਆਚਾਰਕ ਗਿਰਾਵਟ ਕਿੱਥੇ ਤੱਕ ਆ ਚੁੱਕੀ ਸੀ। ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਮੁਸਲਮਾਨ ਹਕੂਮਤ ਨੂੰ ਪੈ ਖਾਣ ਵਾਲੇ ਬ੍ਰਾਹਮਣ ਮੁਸਲਮਾਨ ਹਾਕਮਾਂ ਦੇ ਭੈ ਕਾਰਨ ਅੰਦਰ ਬੈਠ ਕੇ ਚੋਰੀ ਪੂਜਾ ਕਰਦੇ ਸਨ ਤੇ ਬਾਹਰ ਹਾਕਮਾਂ ਨੂੰ ਦਿਖਾਉਣ ਲਈ ਕੁਰਾਨ ਪੜ੍ਹਦੇ ਸਨ। ਮੁਸਲਮਾਨ ਰਹਿਤ ਹੋਈ ਸੀ ਤੇ ਇਸੇ ਤਰ੍ਹਾਂ ਖੁਸ਼ਾਮਦੀ ਖੱਤਰੀ ਜੋ ਕਿ ਹਾਕਮਾਂ ਅੱਗੇ ਮੁਨਸ਼ੀ ਸਨ ਤੇ ਜਿਨ੍ਹਾਂ ਵਿੱਚ ਜਿੰਨੇ ਸੀ, ਪਰ ਗਰੀਬ ਜਨਤਾ ਤੇ ਜ਼ੁਲਮ ਕਰਦੇ ਸਨ ਤੇ ਉਹਨਾਂ ਜ਼ਾਲਮਾਂ ਖੱਤਰੀਆਂ ਦੇ ਘਰ ਜਾ ਕੇ ਬ੍ਰਾਹਮਣ ਸ਼ੰਖ ਵਜਾਉਂਦੇ ਤੇ ਖੱਤਰੀਆਂ ਦੇ ਜ਼ੁਲਮ ਨਾਲ ਕਮਾਉਂਦੇ ਹੋਏ ਪਦਾਰਥਾਂ ਨੂੰ ਸਵਾਦ ਨਾਲ ਖਾਂਦੇ ਸਨ ਤੇ ਖੱਤਰੀ ਤੁਰਕ ਹਾਕਮਾਂ ਨੂੰ ਖੁਸ਼ ਕਰਨ ਲਈ ਨੀਲੇ ਰੰਗ ਦੇ ਕੱਪੜੇ ਪਾ ਕੇ ਉਹਨਾਂ ਦੇ ਸਾਹਮਣੇ ਪੇਸ਼ ਹੁੰਦੇ ਸਨ। ਉਹਨਾਂ ਪਾਓ ਹੀ ਰੋਜੀ ਲੈਂਦੇ ਸਨ ਤੇ ਫਿਰ ਵੀ ਕੁਰਾਨ ਨੂੰ ਪੂਜਦੇ ਸਨ ਤੇ ਇੱਥੇ ਹੀ ਬਸ ਨਹੀਂ, ਖੁਰਾਕ ਤੇ ਉਹਨਾਂ ਦੀ ਬੱਕਰਾ ਸੀ ਜੋ ਪੜ੍ਹ ਕੇ ਨਾਲ ਕੀਤਾ ਹੋਇਆ ਸੀ ਕੇ ਉੱਪਰ ਲਕੀਰਾਂ ਕੱਢਦੇ ਚੌਂਕੇ 'ਚ ਬੈਠਣ ਵਾਲੇ ਆਪ ਹੀ ਝੂਠੇ। ਸ਼੍ਰੀ ਗੁਰੂ ਨਾਨਕ ਖੱਤਰੀਆਂ ਬ੍ਰਾਹਮਣਾਂ ਨੂੰ ਤਾੜ ਦੇ ਦਾ ਨਾਮ ਸਿਮਰਨਗੇ ਤਾਂ ਹੀ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਣਗੇ। ਕਹਿੰਦੇ ਹਨ ਨੂੰ ਧਿਆਉਣਾ ਚਾਹੀਦਾ ਹੈ ਤਾਂ ਹੀ ਸੁੱਚ ਪਵਿੱਤਰਤਾ ਹੋ ਸਕਦੀ ਹੈ। ਜੇਕਰ ਸੱਚ ਪ੍ਰਭੂ ਜਾਵੇ, ਅੱਜ ਸਿੱਖ ਖੱਤਰੀਆਂ ਵਹਿਮ ਭਰਮਾਂ ਵਿੱਚ ਫਸੇ ਹੋਏ ਹਨ। ਉਹ ਗੁਰਮੁਖ ਦਾ ਉਪਦੇਸ਼ ਖੱਤਰੀਆਂ ਵਾਲਿਆਂ ਸਭ ਰੀਤਾਂ ਕਰਨ ਲੱਗ ਪਏ ਹਨ। ਹਿੰਦੂਆਂ ਦੀ ਤਰ੍ਹਾਂ ਵਰਤ ਰੱਖਦੇ ਹਨ। ਚੌਥੇ ਗਰੁੱਪ ਦਾ ਲਾਸਟ ਸਪੀਕਰ ਮਹਿਕਦੀਪ ਸਿੰਘ। ਸਾਰੇ ਬੱਚਿਆਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਬਹੁਤ ਅੱਛੇ ਢੰਗ ਦੇ ਨਾਲ ਐਕਸਪਲੇਨ ਕੀਤਾ ਹੈ। ਹੁਣ ਅਸੀਂ ਸਰਦਾਰ ਮਨਜੀਤ ਜੀ ਜੋ ਕਿ ਈਸਟ ਤੇ ਸਰਦਾਰ ਸਰਵਨ ਸਿੰਘ ਕਲਸੀ ਜੋ ਕਿ ਈਸਟ ਅਫਰੀਕਨ ਰਾਮਗੜੀਆ ਬੋਰਡ ਦੇ ਪਾਸ ਟਰਸਟੀ ਹਨ। ਅਸੀਂ ਸਾਰੇ ਵੈਲਕਮ ਕਰਦੇ ਹਾਂ। ਹੋਰ ਵੀ ਜੋ ਵੀਰ ਅਸੀਂ ਮੈਂ ਸਾਰਿਆਂ ਨੂੰ ਵੈਲਕਮ ਕਰਦੀ ਹਾਂ। ਹੁਣ ਸਾਡਾ ਚੌਥਾ ਗਰੁੱਪ ਖਤਮ ਹੋ ਗਿਆ ਹੈ ਤੇ ਅਸੀਂ ਆਪਣਾ ਪੰਜਵਾਂ ਗਰੁੱਪ ਸ਼ੁਰੂ ਕਰਾਂਗੇ। ਸੋ ਮੈਂ ਪਵਿੱਤਰ ਸਿੰਘ ਮਠਾਰੂ ਤੁਸੀਂ ਸਟੇਜ ਤੇ ਆਪਣੇ ਸੰਬੋਧਨ ਹੋਏਗਾ। ਮੇਰੀ ਸਾਧ ਸੰਗਤ ਜੀਓ, ਪਹਿਲਾਂ ਸਾਰੇ ਰਸਨਾਂ ਨੂੰ ਪਵਿੱਤਰ ਕਰੀਏ ਅਤੇ ਸਾਹਿਬਾਂ ਦੀ ਬਖਸ਼ਿਸ਼ ਕੀਤੀ ਹੋਈ ਇਸ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜਿਸ ਤਰ੍ਹਾਂ ਆਪ ਕਈਆਂ ਨੂੰ ਪਤਾ ਹੈ, ਮੇਰਾ ਨਾਮ ਪਵਿੱਤਰ ਸਿੰਘ ਮਠਾਰੂ ਹੈ ਤੇ ਹਿੰਦੂ ਧਰਮ ਦੇ ਜਿਹੜੇ ਹੈਗੇ ਆ ਫੋਲੋਅਰਸ, ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਕੀ ਵਿਚਾਰ ਹੈ। ਸਾਧ ਸੰਗਤ ਜੀਓ, ਮੈਂ ਤੁਹਾਨੂੰ ਹਿਸਟਰੀ ਦੱਸਦਾ ਗਇਆ ਤੀਰਥ ਬਾਰੇ। ਬਿਹਾਰ ਦੇ ਸਟੇਟ ਹੈਗਾ ਜੋ ਤੇ ਤਪ ਕੀਤਾ, ਬੜਾ ਹੀ ਉਹਨੇ ਪਾਠ ਪੂਜਾ ਉਹਨੇ ਕੀਤੀ ਵਿਸ਼ਨੂੰ ਦੀ ਤੇ ਵਿਸ਼ਨੂੰ ਪ੍ਰਸੰਨ ਹੋਏ ਤੇ ਉਹਨਾਂ ਨੇ ਬ੍ਰਹਮਾ ਜੀ ਦੇ ਨਾਲ ਮਿਲ ਕੇ ਉਹਨਾਂ ਨੇ ਕਿਹਾ, ਤੁਸੀਂ ਦੱਸੋ ਤੁਸੀਂ ਇੰਨਾ ਤੁਸੀਂ ਤਪ ਕੀਤਾ, ਪਾਠ ਪੂਜਾ ਕੀਤੀ, ਇਸ ਉਪਲਬਧ ਮਤਲਬ ਹੈ ਜਿਹੜਾ ਜਿਹਨੂੰ ਤੁਸੀਂ ਕਹਿ ਸਕਦੇ ਇੰਗਲਿਸ਼ ਵਿੱਚ ਹੈਵਨ। ਕਈ ਮੰਦਰਾਂ 'ਚ ਜਾਣਾ ਜਾਂ ਤੀਰਥ ਇਸ਼ਨਾਨ ਕਰਨਾ ਬਿਲਕੁਲ ਮਨਾ ਆ। ਸਾਧ ਸੰਗਤ ਜੀ, ਹੁਣ ਵਾਪਸ ਅਸੀਂ ਆਉਂਦਾ ਹੈ ਗੈਆਸੁਰ ਬਾਰੇ। ਹੁਣ ਗੈਆਸੁਰ ਨੇ ਤੁਸੀਂ ਕਰ ਲਓ, ਬੰਦਿਆਂ ਨੇ ਦਰਸ਼ਨ ਕਰ ਕਰਕੇ ਉਹਦੇ ਪਿੰਡ ਦਾਨ ਕਰ ਕਰਕੇ ਜਿਹੜਾ ਧਰਮਰਾਜ ਦਾ ਦਫ਼ਤਰ ਸੀ ਉਹ ਬੰਦ ਹੋ ਗਿਆ। ਇੱਥੇ ਤੱਕ ਕਿ ਜਿਹਨੇ ਵੀ ਦਰਸ਼ਨ ਕਰਨੇ
ਉਹ ਬੈਕੁੰਠ ਦਾ ਅਧਿਕਾਰੀ ਬਣ ਜਾਣਾ। ਯੰਗ ਬੱਚੇ ਆਪਣੇ ਸਿੱਖ ਧਰਮ ਵਿੱਚ ਇੰਟਰਸਟ ਲੈਂਦੇ ਹਨ ਅਤੇ ਪੰਜਾਬੀ ਸਿੱਖਦੇ ਹਨ। ਮੈਂ ਹੋਰਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਨ੍ਹਾਂ ਨੇ ਪੰਜਾਬੀ ਸਿੱਖਣੀ ਹੈ ਉਹ ਸਾਡੇ ਕੋਲ ਆਓ। ਵੱਡੇ ਬੱਚੇ ਵੀ ਵੱਡੀਆਂ ਬੱਚੀਆਂ ਵੀ ਅਸੀਂ ਸਾਰਿਆਂ ਨੂੰ ਪੰਜਾਬੀ ਸਿਖਾਵਾਂਗੇ ਅਤੇ ਆਪਣੇ ਧਰਮ ਦੇ ਬਾਰੇ ਜਾਣਕਾਰੀ ਹਾਸਲ ਕਰੋ। ਮਨਵੀਨ ਕੌਰ ਚੱਗਰ, ਪਲੀਜ਼ ਚੁੱਪ ਦਾ ਦਾਨ ਬਖਸ਼ੋ। ਬੱਚੇ ਕਾਫੀ ਮਿਹਨਤ ਕਰਕੇ ਆਏ ਹਨ, ਪਲੀਜ਼ ਉਹਨਾਂ ਨੂੰ ਧਿਆਨ ਨਾਲ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। My name is Manveen Kaur. I'm 18 years old. The question I chose was explain religion. Do you think today's leaders are giving her that place which Guruji said? Guru Nanak Dev Ji, the founder of Sikhism, viewed women as equal beings to men. He believed that there was no believed due to like people of no importance. Like sati, which was on their deceased husband's pyre, was the norm. Also, faces. She decided to change this, and in a woman, man is conceived. From a woman, he is born. With a woman, he is betrothed and married. With a woman, he contracts friendship. Why denounce her? The one from even kings are born. A woman is born. None may exist without a woman. Understanding, Guruji is saying a woman is very powerful, for she has the ability to do something extraordinary that even a king who thinks he is superior cannot do, which is to conceive and give birth to generations. In conclusion, Guru Nanak Dev Ji had immense respect to mankind regardless of gender, for in the eyes of God, both are equals. From then on, various women like Mata Sharan, Mata Jind, Mata Sahib Kaur, who all led battles, who believe in themselves and come. So for this we can we need to change. Women are during wedding the girls the do's and rather than wife. Despite having female gyanis worldwide, here in the Dwara we only have male gyanis. We're not encouraging the thought of having both male and female gyanis when Guru Nanak Dev Ji's message are to religious ceremonies. I believe that as a Sikh community, we can change according to the teachings of our Guruji. If Guru Nanak Dev Ji was able to put his foot down and stop practices like sati, then why can't we? Vaheguru Ji Ka Khalsa, Vaheguru Ji Ki Fateh. Thanks, Manveen. मनप्रीत कौर खा रहे हैं गुरमुख सिख धर्म की बाणी श्री गुरु नानक देव ते बन के छको दी सिद्धांता धर्म की नींह रखी सी। सच्ची कीर्त जिथे समाज का विकास आधार हुंदी है। गुरु नानक देव जी ने आप खेती बारे दा की कीर्त करके कीर्त दी महत्ता नू दर्शाया है। किता कोई भी होवे उसनू करदियां हैंता महसूस नहीं चाहिदी। जो मनुख जीवन सच्ची कीर्त करदा है वो कीर्त नाम जपे दे बराबर हुंदी है। मनुख द्वारा नाम उस है। परमात्मा आमदन का कुछ हिस्सा लोड़वंदां नू ध्यान करना चाहिए है। जो मनुख अपनी कीर्त कमाई चो वंड छकन दी सिद्धांत नू अपना लोड़वंदा दा मदद करता है वो मनुख कर्मशील हो जाता है। अज की दुनिया तंग सोचते जीवन तेजी वंड हो रही है। सानू हनेरा दूर करना चाहिए है। हर सरी नवाज अदा करन लग गया सी
ਤੇ ਗੁਰੂ ਨਾਨਕ ਦੇਵ ਜੀ ਸਿੱਧੇ ਖੜੇ ਰਹੇ। ਜਦੋਂ ਨਵਾਜ਼ ਖਤਮ ਹੋਏ ਤਾਂ ਨਵਾਜ਼ ਨੇ ਕਿਹਾ ਕਿ ਤੁਸੀਂ ਨਵਾਜ਼ ਅੱਧਾ ਨਹੀਂ ਕੀਤਾ। ਤਾਂ ਗੁਰੂ ਜੀ ਅੱਖਾਂ ਲੱਗੇ ਸੀ। ਇਹ ਹੈ ਕਿ ਮੈਂ ਨਵਾਜ਼ ਭਰਨ ਲਈ ਹਨ। ਕਿੱਥੇ ਸੀ ਪਰ ਤੁਹਾਡਾ ਧਿਆਨ ਤਾਂ ਕਿਤੇ ਹੋਰ ਸੀ। ਮੈਂ ਤੁਹਾਡੇ ਨਾਲ ਨਵਾਜ਼ ਕਿਵੇਂ ਕਰ ਸਕਦਾ ਸੀ? ਨਵਾਜ਼ ਨੇ ਕਿਹਾ, ਮੈਂ ਤਾਂ ਤੁਹਾਡੇ ਅੱਖਾਂ ਦੇ ਸਾਹਮਣੇ ਨਵਾਜ਼ ਕਰ ਰਿਹਾ ਸੀ। ਗੁਰੂ ਜੀ ਨੇ ਕਿਹਾ ਕਿ ਜੇ ਨਹੀਂ ਤੁਹਾਡਾ ਸਰੀਰ ਤਾਂ ਇੱਥੇ ਸੀ ਤਾਂ ਤੁਹਾਡਾ ਮਨ ਤਾਂ ਕਿਤੇ ਹੋਰ ਸੀ। ਤੁਸੀਂ ਕਾਜੀ ਨਾਲ ਨਵਾਜ਼ ਕਰ ਲੈਂਦੇ। ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਨਵਾਬ ਸਾਹਿਬ, ਕਾਜੀ ਦਾ ਮਨ ਭਾਵ ਦੱਸਿਆ। ਇਮਾਨਦਾਰੀ ਦੀ ਸਾਖਤ ਮਿਹਨਤ ਨਾਲ ਤਿਆਰ ਕੀਤਾ। ਸਾਡਾ ਇਮਾਨਦਾਰੀ ਦੀ ਸਾਖਤ ਨਾਲ ਕੀਤਾ। ਸਾਡਾ ਭੋਜਨ ਵੀ ਦੁੱਧ ਵਰਗਾ ਮਿੱਠਾ ਤੇ ਸਵਾਦੀ ਹੁੰਦਾ ਹੈ। ਹਮੇਸ਼ਾ ਹੱਕ ਨਾਲ ਕਮਾਈ ਰੋਟੀ ਤੁਧ ਸਮਾਨ ਹੁੰਦੀ ਹੈ। ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਡੇ ਪਿੱਤਰ ਹਰਿਦਵਾਰ ਤੋਂ ਕਿੰਨੀ ਕੁ ਰਹਿੰਦੇ ਹਨ? ਉਹਨਾਂ ਨੇ ਉੱਤਰ ਦਿੱਤਾ ਕਿ ਉਹ ਸੂਰਜ ਵੀ ਅੱਗੇ 1000 ਮੀਲ ਦੂਰ ਰਹਿੰਦੇ ਹਨ। ਤਾਂ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਡੇ ਦੁਆਰਾ ਸੁੱਟਿਆ ਪਾਣੀ ਉਹਨਾਂ ਕੋਲ ਪਹੁੰਚ ਰਿਹਾ ਹੈ? ਉਸ ਨੇ ਗੁਰੂ ਜੀ ਨੂੰ ਉੱਤਰ ਦਿੱਤਾ, ਸਾਨੂੰ ਬ੍ਰਾਹਮਣ ਨੇ ਦੱਸਿਆ ਹੈ ਕਿ ਸਾਡੇ ਦੁਆਰਾ ਸੁੱਟਿਆ ਪਾਣੀ ਉਹਨਾਂ ਕੋਲ ਪਹੁੰਚ ਕੇ ਉਹਨਾਂ ਦੀ ਪਿਆਸ ਮਿਟ ਜਾਵੇਗੀ। ਗੁਰੂ ਜੀ ਨੇ ਆਪਣੀ ਪਸ਼ਮ ਵੱਲ ਸੁੱਟਦੇ ਰਹੇ। ਉਸ ਆਦਮੀ ਨੇ ਗੁਰੂ ਜੀ ਨੂੰ ਫਿਰ ਪੁੱਛਿਆ, ਤੂੰ ਪਾਣੀ ਪਸ਼ਮ ਵੱਲ ਕਿਉਂ ਸੁੱਟ ਰਿਹਾ ਹੈ ਜਦ ਕਿ ਪਿੱਤਰ ਤੋਂ ਪੂਰਬ ਵੱਲ ਰਹਿੰਦੇ ਹਨ? ਗੁਰੂ ਨਾਨਕ ਦੇਵ ਜੀ ਨੇ ਉੱਤਰ ਖੇਤ ਤੇ ਪੰਜਾਬ ਵਿੱਚ ਹਨ। ਮੀਂਹ ਨਾ ਪੈਣ ਕਰ ਸੁੱਕ ਰਹੇ ਹਨ, ਉਹਨਾਂ ਨੂੰ ਪਾਣੀ ਦੇ ਰਿਹਾ ਹਨ। ਤਾਂ ਉਸ ਆਦਮੀ ਨੇ ਕਿਹਾ, ਤੁਹਾਡੇ ਦੁਆਰਾ ਸੁੱਟਿਆ ਪਾਣੀ ਪੰਜਾਬ ਕੋਲ ਕਿਵੇਂ ਪਹੁੰਚ ਸਕਦਾ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ ਕਿ ਜੇਕਰ ਤੁਹਾਡੇ ਦੁਆਰਾ ਸੁੱਟਿਆ ਪਾਣੀ ਪਿੱਤਰ ਕੋਲ ਲੱਖਾਂ ਮੀਲ ਦੂਰ ਪਹੁੰਚ ਸਕਦਾ ਹੈ ਤਾਂ ਮੇਰੇ ਦੁਆਰਾ ਸੁੱਟਿਆ ਪਾਣੀ ਕਿਉਂ ਨਹੀਂ ਪਹੁੰਚ ਸਕੇਗਾ? ਚੜ੍ਹਦੇ ਸੂਰਜ ਵੱਲ ਪਾਣੀ ਨੂੰ ਸੁੱਟਣ ਦੀ ਰਸਮ ਸ਼ਾਇਦ ਚੰਗੇ ਕਰਕੇ ਸ਼ੁਰੂ ਕੀਤੀ ਗਈ ਸੀ ਕਿ ਜਿਹੜਾ ਵੀ ਸਵੇਰੇ ਜਲਦੀ ਉੱਠੇਗਾ ਉਹ ਆਲਸੀ ਨਹੀਂ ਹੋਵੇਗਾ। ਜਿਹੜੇ ਲੋਕ ਉਦਮੀ ਹੁੰਦੇ ਹਨ ਉਹ ਕਦੇ ਬਿਮਾਰ ਤੇ ਗਰੀਬ ਵੀ ਖਤ ਹੁੰਦੇ ਹਨ। ਮਨੁੱਖ ਆਪਣਾ ਜਵਾਬ ਪਰਮਾਤਮਾ ਦੀ ਭਗਤੀ ਕਰਕੇ ਸਾਫਲਾ ਕਰਕੇ। ਸ਼ਾਹ ਹੁਸੈਨ ਜੀ ਨੂੰ ਪਹਿਲੇ ਨਜ਼ਰੇ ਹੀ ਮਾਧੂ ਲਾਲ ਅਜੇ ਕਿਛ ਜਗੀ ਕਿ ਉਸ ਦਾ ਸਾਲ ਚੰਗਾ ਲੱਗਣ ਲੱਗਾ। ਜਦ ਕਾਫੀ ਦਿਨ ਇੱਕ ਵਾਰ ਮਾਧੂ ਲਾਲ ਸ਼ਾਹ ਹੁਸੈਨ ਮਿਲਣ ਦੇਵੇ ਤੇ ਨਾ ਗਿਆ ਤਾਂ ਸ਼ਾਹ ਹੁਸੈਨ ਨੇ ਉਸ ਦੇ ਮਾਪਿਆਂ ਨੂੰ ਪੁੱਛਿਆ ਤਾਂ ਉਸਨੇ ਅੱਗੋਂ ਆਖਿਆ ਕਿ ਨਹੀਂ ਹੈ। ਤਾਂ ਸ਼ਾਹ ਹੁਸੈਨ ਮਜੂਸ ਹੋ ਕੇ ਵਾਪਸ ਗਿਆ। ਤਾਂ ਅਗਲੇ ਦਿਨ ਜਦੋਂ ਮਾਧੂ ਲਾਲ ਦੇ ਘਰ ਅੱਗੋਂ ਲੱਗਣ ਲੱਗ ਰਿਹਾ ਸੀ ਤਾਂ ਉਸਨੂੰ ਰੋਣ ਦੀ ਆਵਾਜ਼ਾਂ ਸੁਣੀਆਂ। ਜਦ ਉਹ ਉਧਰ ਗਿਆ ਤਾਂ ਮਾਧੂ ਲਾਲ ਦੇ ਘਰ ਵਾਲੇ ਉਸਦੇ ਲਾਸ਼ ਕੋਲ ਵੈਨ ਭਰ ਰਹੇ ਸਨ ਤੇ ਇਹ ਦੇਖ ਕੇ ਸ਼ਾਹ ਹੁਸੈਨ ਮੁਸਕਰਾਉਣ ਲੱਗਾ ਤੇ ਲਾਸ਼ ਕੋਲ ਆ ਕੇ ਕਹਿਣ ਲੱਗਾ, ਮਾਧੂ ਲਾਲ, ਅਸੀਂ ਤੈਨੂੰ ਆਪਣੇ ਨਾਲ ਲਿਜਾਣ ਲਈ ਆਏ ਹਨ। ਤੇ ਗੱਲ ਕਹਿਣ ਤੇ ਮਾਧੂ ਲਾਲ ਉੱਠ ਕੇ ਸ਼ਾਹ ਹੁਸੈਨ ਦੇ ਪਿੱਛੇ ਤੁਰ ਗਿਆ ਤੇ ਆਪਣਾ ਸਾਰਾ ਜੀਵਨ ਸ਼ਾਹ ਹੁਸੈਨ ਦੇ ਲੈ ਕੇ ਲਾਲ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਹੁਣ ਇਸ ਤੋਂ ਬਾਅਦ ਅਸ਼ਵੀਨ ਕੌਰ ਮਠਾਰੂ, ਇਹ ਸਾਡਾ ਅੱਜ ਦੇ ਪ੍ਰੋਗਰਾਮ ਦਾ ਲਾਸਟ ਸਪੀਕਰ ਹੈ। ਅਸ਼ਵੀਨ ਕੌਰ ਮਠਾਰੂ। ਇਹ ਵੀ ਗੁਰਮਤਿ ਸਕੂਲ 100 ਸਟੂਡੈਂਟ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਹਾਂਜੀ। ਸਿੱਖੀ ਸਿਦਕ ਨਾਲ ਜੁੜ ਬੈਠੇ ਆਪ ਸਾਰਿਆਂ ਪਾਸ ਗੁਰੂ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਉਚੱਜੇ ਉਪਰਾਲੇ ਹੇਠ ਉਲੀਕੇ ਗਏ ਗੁਰੂ ਨਾਨਕ ਸੈਮੀਨਾਰ ਦੇ ਸੂਝਵਾਨ ਪ੍ਰਬੰਧਕ, ਮਾਣਯੋਗ ਜੱਜਿਸ, ਸਾਧ ਸੰਗਤ ਅਤੇ ਮੇਰੇ ਸਹਿਪਾਠੀ, ਮੈਂ ਈਸ਼ਵਨ ਕੌਰ ਮਥਾਰੂ ਗੁਰਮਤਿ ਸਕੂਲ ਦੇ ਵਿਦਿਆਰਥੀ ਦਿੱਤੇ ਗਏ ਵਿਸ਼ਿਆਂ ਦੇ ਤੀਸਰੇ ਸਵਾਲ ਦੇ ਜਵਾਬ ਪੇਸ਼ ਕਰਨ ਲੱਗੀ ਹਾਂ। ਪਹਿਲੀ ਸਾਖੀ ਦੀ ਖੋਜ ਅਨੁਸਾਰ ਗੁਰੂ ਨਾਨਕ ਦੇਵ ਜੀ ਨੇ ਨਵਾਬ ਅਤੇ ਇਮਾਮ ਨਾਲ ਸੁਲਤਾਨਪੁਰ ਲੋਧੀ ਵਿਖੇ ਨਮਾਜ਼ ਨਾ ਅਦਾ ਕੀਤੀ। ਸੁਲਤਾਨਪੁਰ ਲੋਧੀ ਵਿਖੇ ਗੁਰੂ ਸਾਹਿਬ ਜੀ ਨੇ ਸਾਨੂੰ ਇਸ ਸਾਖੀ ਰਾਹੀਂ ਇੱਕ ਗੱਲ ਦ੍ਰਿੜ ਕਰਵਾਈ ਕਿ ਜਦੋਂ ਵੀ ਅਸੀਂ ਆਪਣੇ ਪੀਰ ਪੈਗੰਬਰ ਵਾਹਿਗੁਰੂ ਦੇ ਧਿਆਨ ਵਿੱਚ ਜੁੜੀਏ ਜਾਂ ਫਿਰ ਗੁਰਦੁਆਰੇ ਹਾਜ਼ਰੀ ਭਰੀਏ, ਉਸ ਵੇਲੇ ਸਾਨੂੰ ਦੁਨੀਆਦਾਰੀ ਅਤੇ ਦੁਨਿਆਵਾ ਕੰਮਾਂ ਜਾਂ ਇੱਛਾਵਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਬਲਕਿ ਸਾਨੂੰ ਮਨੋਵਿਰਤੀਆਂ ਨੂੰ ਇਕਾਗਰ ਕਰਕੇ ਹਾਜ਼ਰੀਆਂ ਭਰਨੀਆਂ ਚਾਹੀਦੀਆਂ ਹਨ ਅਤੇ ਪ੍ਰਭੂ ਦੇ ਗੁਣ ਗਾਣ ਵਿੱਚ ਲੀਨ ਹੋਣਾ ਚਾਹੀਦਾ ਹੈ। ਮੈਂ ਇੱਕ ਗੱਲ ਪੁੱਛਣਾ ਚਾਹਾਂਗੀ ਕਿ ਜਦੋਂ ਅਸੀਂ ਗੁਰਦੁਆਰੇ ਬੈਠੇ ਹੁੰਦੇ ਹਾਂ ਤਾਂ ਕੀ ਸਾਡਾ ਮਨ ਇਕਾਗਰ ਚਿੱਤ ਹੋ ਕੇ ਗੁਰਬਾਣੀ ਅਤੇ ਕੀਰਤਨ ਸੁਣਦਾ ਹੈ? ਅਫਸੋਸ ਕਿ ਅਕਸਰ ਵੇਖਣ ਵਿੱਚ ਆਉਂਦਾ ਹੈ ਕਿ ਕੁਝ ਸਾਡੇ ਗੁਰਸਿੱਖ ਭੈਣ ਭਰਾ ਗੁਰਦੁਆਰੇ ਵਿੱਚ ਬੈਠਿਆਂ ਗੱਲਾਂ ਕਰਦੇ ਹਨ, ਆਪਣਾ ਮੋਬਾਈਲ ਫੋਨ ਦੀ ਵਰਤੋਂ ਕਰਦੇ ਹਨ ਅਤੇ ਆਪਣੇ ਨਾਲ ਦੂਜਿਆਂ ਦਾ ਵੀ ਧਿਆਨ ਭਟਕਾਉਂਦੇ ਹਨ। ਸਾਨੂੰ ਇਹਨਾਂ ਬੇਅਦਬੀਆਂ ਤੋਂ ਬਚਣਾ ਚਾਹੀਦਾ ਹੈ। ਅਸੀਂ ਗੁਰਦੁਆਰੇ ਪੁੰਨ ਖੱਟਣ ਜਾਂਦੇ ਹਾਂ, ਨਾ ਕਿ ਗਵਾਉਣ। ਇੱਕ ਤੁਕ ਅਸੀਂ ਰੋਜ਼ ਪੜ੍ਹਦੇ ਹਾਂ, ਪ੍ਰਭ ਕੀ ਉਸਤਤ ਕਰੋ ਸੰਗਮੀਤ, ਸਾਵਧਾਨ ਇਕਾਗਰ ਚੀਤ। ਸਾਨੂੰ ਗੁਰੂ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਤਾਂ ਕਿ 80 ਲੱਖ ਜੁਨਾਂ ਤੋਂ ਮੁਕਤੀ ਪਾ ਸਕੀਏ। ਇੱਥੇ ਦੂਜੀ ਸਾਖੀ ਆਈ ਹੈ ਭਾਈ ਲਾਲੋ ਜੀ ਬਾਰੇ। ਮੇਰੀ ਸਮਝ ਵਿੱਚ ਗੁਰੂ ਨਾਨਕ ਦੇਵ ਜੀ ਹੱਕ ਹਲਾਲ ਦੀ ਬਾਬਾ ਜੀ ਨੇ ਆਪ ਵੀ ਬਹੁਤ ਅਰਸੇ ਤੱਕ ਕਿਰਸਾਨੀ ਕੀਤੀ, ਮੋਦੀ ਖਾਨੇ ਵਿੱਚ ਕੀਤਾ ਅਤੇ ਸਿਮਰਨ ਦੇ ਨਾਲ ਲੋੜਵੰਦਾਂ ਨੂੰ ਵੀ ਭੋਜਨ ਕਰਵਾਇਆ। ਇਹ ਗੱਲ ਸਮਝਣ ਯੋਗ ਹੈ ਕਿ ਉਹਨਾਂ ਨੇ ਅਤੇ ਗਰੀਬੜੇ ਭਾਈ ਲਾਲ ਦੇ ਭੋਜਨ ਵਿੱਚ ਦੁੱਧ ਹੈ, ਅਰਥਾਤ ਕਿ ਉਸ ਨੇਕ ਐਦਾਂ ਤਾਂ ਨਹੀਂ ਕਿ ਅਜੋ ਨੂੰ ਭੁਲਾ ਅਸੀਂ ਪੈਸੇ ਨੂੰ ਕਮਾਉਣ ਦੀ ਹੋੜ ਵਿੱਚ ਚੰਗੇ ਬੁਰੇ ਕੰਮਾਂ ਦਾ ਖਿਆਲ ਹੀ ਨਹੀਂ ਕਰਦੇ ਪਏ। ਸਮਝ ਆਉਂਦੀ ਹੈ ਪ੍ਰਚਾਰ ਕਮਜ਼ੋਰ ਪੈ ਜਾ ਪ੍ਰਚਾਰ ਨੂੰ ਅਸੀਂ ਚੰਗੀ ਤਰ੍ਹਾਂ ਗ੍ਰਹਿਣ ਨਹੀਂ ਕਰ ਰਹੇ। ਤੀਜੀ ਸਾਖੀ ਵਿੱਚ ਹਰਿਦੁਆਰ ਵਿੱਚ ਗੰਗਾ ਨਦੀ ਦਾ ਪਾਣੀ ਉਲਟ ਦਿਸ਼ਾ ਵੱਲ ਦੇਣਾ। ਇੱਥੇ ਗੁਰੂ ਜੀ ਨੇ ਕਿਤਨੇ ਸੌਖੇ ਢੰਗ ਨਾਲ ਸਮਝਾਇਆ, ਇਹ ਭਲਿਓ ਲੋਕੋ, ਕਰੋੜਾਂ ਮੀਲ ਦੂਰ ਸੂਰਜ ਜਾਂ ਪਿਤਰਾਂ ਨੂੰ ਪਾਣੀ ਦੇਣਾ ਇੱਕ ਵਿਅਰਥ ਦਾ ਕਾਰਜ ਹੈ। ਇੱਕ ਮੂੜ ਮਤ ਜਾਂ ਇੰਝ ਕਹਿ ਲਈਏ ਅੰਧ ਵਿਸ਼ਵਾਸ ਹੈ। ਗੰਗਾ ਵਿੱਚ ਖੜੋਤਿਆਂ ਹੋਏ ਪਾਣੀ ਮੁੜ ਗੰਗਾ ਵਿੱਚ ਹੀ ਪੈਂਦਾ ਹੈ। ਭਾਵ ਐਵੇਂ ਵਿਅਰਥ ਹੀ ਪਾਖੰਡ ਵਿੱਚ ਨਹੀਂ ਪੈਣਾ ਚਾਹੀਦਾ। ਆਪਣੀ ਸੋਚ ਸਮਝ ਨੂੰ ਵਰਤੋ ਅਤੇ ਜੇਕਰ ਵੱਡੇ ਵਡੇਰਿਆਂ ਨੂੰ ਪਿੱਤਰ ਦਾਨ ਦੇਣਾ ਹੀ ਹੈ ਤੇ ਪਰਮਾਤਮਾ ਦਾ ਨਾਮ ਸਿਮਰਨ ਕਰੋ ਅਤੇ ਵੱਧ ਤੋਂ ਵੱਧ ਨੇਕ ਕੰਮ ਕਰੋ। ਗੁਰੂ ਨਾਨਕ ਦੇਵ ਜੀ ਆਸਾ ਜੀ ਕੀ ਵਾਰ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ, ਜੇ ਮੁਹਾਕਾ ਕਰ ਮੁਹੈ ਪਿਤਰੀ ਦੇ, ਅੱਗੇ ਵਸ ਸਿੰਜਾਣ ਪਿਤਰੀ ਚੋਰ ਕਰੇ, ਵੱਡਿਆ ਹੱਥ ਦਲਾਲ ਕੇ ਮੁਸਵੀ ਏ ਕਰੇ, ਨਾਨਕ ਅੱਗੇ ਸੋ ਮਿਲੈ ਸੋ ਖੱਟੇ ਕਾਲੇ ਦੇ। ਆਪਣੇ ਮਾਤਾ ਪਿਤਾ ਵੱਡੇ ਬਜ਼ੁਰਗਾਂ ਦੇ ਜਿਉਂਦੇ ਜੀ ਹਰ ਤਰ੍ਹਾਂ ਕਰਕੇ ਸੇਵਾ ਕਰੋ, ਇੰਜ ਉਹਨਾਂ ਦੀਆਂ ਅਸੀਸਾਂ ਤੇ ਖੁਸ਼ੀਆਂ ਪ੍ਰਾਪਤ ਕਰੋ। ਇਹ ਗੱਲ ਉਹਨਾਂ ਨੇ ਇਸ ਘਟਨਾ ਵਿੱਚ ਸਮਝਾਣੀ ਕੀਤੀ। ਹੀ ਆਪਣਾ ਜੀਵਨ ਨਿਰਵਾਹ ਕਰਦੇ ਪਏ ਹਨ, ਜਿਵੇਂ ਕਿ ਕੋਈ ਪਰਵਾਹ ਹੀ ਭਲਾਈ ਜਤਾਉਣ ਲਈ ਵੱਡੇ ਵਡੇਰਿਆਂ ਦੇ ਨਾਮ ਤੇ ਲੰਗਰ ਲਵਾਉਂਦੇ ਹਨ,
ਪਾਠ ਪੂਜਾ ਕਰਵਾਉਂਦੇ ਹਨ ਅਤੇ ਵਸਤੂਆਂ ਦਾਨ ਪਏ ਕਰਦੇ ਹਨ। ਮੈਂ ਕਹਿਣਾ ਸਮਝ ਰਹੇ ਹੋ। ਮੁੜ ਮੁੱਦੇ ਹੁੰਦਿਆਂ ਕਹਿਣਾ ਚਾਹੂੰਗੀ ਕਿ ਦਿਲੋਂ ਸਾਨੂੰ ਆਪਣੀਆਂ ਕਰਨੀਆਂ ਵੱਲ ਝਾਤ ਮਾਰਨ ਦੀ ਲੋੜ ਹੈ। ਬਾਣੀ ਦੀ ਇੱਕ ਤੁਕ ਯਾਦ ਆਉਂਦੀ ਹੈ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਹੁਣ ਚੌਥੀ ਸੱਜਣ ਸ਼ਾਹ ਵਾਲੀ ਸਾਖੀ ਦੇ ਵਿਚਾਰ ਵੱਲ ਵੱਧਦੀ ਹਾਂ। ਸੱਜਣ ਸ਼ਾਹ ਦੇ ਡੇਰੇ ਦੀ ਘਟਨਾ ਇੱਥੇ ਗੁਰੂ ਬੁਰਾਈ ਦਾ ਡਟ ਕੇ ਸਾਹਮਣਾ ਕਰਨ ਦੀ ਜੁਗਤ ਦੱਸੀ ਤੇ ਬੁਰੇ ਨੂੰ ਸਜ਼ਾ ਦੇਣ ਦੇ ਬਦਲੇ ਉਸ ਦੀ ਬੁਰਾਈ ਨੂੰ ਖਤਮ ਕਰਨ ਬਾਰੇ ਪ੍ਰੇਰਿਆ ਹੈ। ਗੁਰੂ ਸਾਹਿਬ ਚੰਗੀ ਤਰ੍ਹਾਂ ਜਾਣੂ ਸੀ ਕਿ ਸੱਜਣ ਸ਼ਾਹ ਕਿਵੇਂ ਲੋਕਾਂ ਨੂੰ ਠੱਗਦਾ ਤੇ ਲੁੱਟਦਾ ਸੀ। ਫਿਰ ਵੀ ਗੁਰੂ ਸਾਹਿਬ ਜੀ ਨੇ ਗਿਆਨ ਵੰਡਿਆ। ਅਗਿਆਨਤਾ ਵਿੱਚ ਚੂਰ ਸੱਜਣ ਸ਼ਾਹ ਨੂੰ ਠੱਗੀ ਚੋਰੀ ਕਰਨ ਦੇ ਫਲ ਦਾ ਬੋਧ ਕਰਾਇਆ। ਆਪ ਜੀ ਨੇ ਸਮਝਾਇਆ ਕਿ ਮਰਨ ਤੋਂ ਆਦਮੀ ਦੇ ਕਰਮ ਹੀ ਨਾਲ ਜਾਂਦੇ ਹਨ। ਧੋਖੇ ਅਤੇ ਜ਼ੁਲਮਾਂ ਨਾਲ ਇਕੱਠਾ ਕੀਤਾ ਮਾਲ ਧਨ ਇੱਥੇ ਹੀ ਰਹਿ ਜਾਂਦਾ ਹੈ। ਮੈਨੂੰ ਜਪਜੀ ਸਾਹਿਬ ਦੇ ਅੰਤ ਵਿੱਚ ਪੜ੍ਹੇ ਸਲੋਕ ਦੀ ਇੱਕ ਤੁਕ ਯਾਦ ਆਉਂਦੀ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਪਿਛਲੇ ਸਵਾਲ ਵਾਲੀ ਤੁਕ ਇੱਥੇ ਮੁੜ ਟੁਕਦੀ ਜਾਪਦੀ ਹੈ ਕਿ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਮੈਨੂੰ ਇਹੀ ਜਾਚ ਆਉਂਦੀ ਹੈ ਕਿ ਗੁਰੂ ਸਾਹਿਬ ਜੀ ਨੇ ਸੱਜਣ ਸ਼ਾਹ ਨੂੰ ਸਮਤ ਬਖਸ਼ ਕੇ ਉਸ ਨੂੰ ਸਿੱਧੇ ਰਾਹ ਪਾਇਆ। ਅੱਗੇ ਗੁਰਬਾਣੀ ਵਿੱਚ ਇੰਜ ਸਮਝਾਇਆ ਹੈ, ਗਣ ਬਖਸ਼ ਲਏ ਪ੍ਰਭ ਆਗਿਆ ਮਾਰਗ ਪਾਵੈ। ਹੁਣ ਜੇ ਮੈਂ ਅੱਜ ਕੱਲ੍ਹ ਦੇ ਦੌਰ ਦੀ ਗੱਲ ਕਰਾਂ, ਕਾਫੀ ਵਾਰੀ ਇਸ ਤਰ੍ਹਾਂ ਵੇਖਣ ਨੂੰ ਆ ਰਿਹਾ ਹੈ ਕਿ ਲੋਕ ਥੋੜੇ ਹੀ ਸਮੇਂ ਵਿੱਚ ਬਹੁਤੀ ਕਮਾਈ ਕਰਨਾ ਚਾਹੁੰਦੇ ਨੇ। ਇਸ ਨੱਠ ਭੱਜ ਵਿੱਚ ਉਹ ਭਟਕ ਗਏ। ਜਾਗਰਿਤ ਹੋਣ ਅਤੇ ਜਾਗਰਿਤ ਕਰਨ ਦੀ ਮਨੁੱਖਤਾ ਦੇ ਉਹਨਾਂ ਸਿਧਾਂਤਾਂ ਤੇ ਕਾਇਮ ਰਹਿਣ ਦੀ ਹੈ। ਮੈਂ ਤਾਂ ਕਹਾਂਗੀ ਸਖਤ ਲੋੜ ਹੈ। ਆਓ ਸੱਚੇ ਪਾਤਸ਼ਾਹ ਕੋਸ਼ਿਸ਼ ਕਰਨ। ਮੈਂ ਚਾਰੋਂ ਸਾਖੀਆਂ ਦੇ ਮੁੜ ਰੋਸ਼ਨ ਹੁਣ ਸਮਾਪਤੀ ਹਾਂ। ਪਰ ਪ੍ਰਭੂ ਦੇ ਜੁੜੀਏ, ਪਰਮਾ ਤੋਂ ਦੂਰ। ਅੱਜ ਅਸੀਂ ਸੈਮੀਨਾਰ ਆਪਣੀ ਕੌਮ ਦੀ ਲਾਸਟ ਇਹ ਸਾਡੇ 5ਵੇਂ ਗਰੁੱਪ ਦਾ ਲਾਸਟ ਸਪੀਕਰ ਸੀ ਤੇ ਹੁਣ ਸਾਡਾ ਇਹ ਜਿਹੜਾ ਸੈਮੀਨਾਰ ਦਾ ਪ੍ਰੋਗਰਾਮ ਇਹ ਖਤਮ ਹੁੰਦਾ ਹੈ। ਇਸ ਤੋਂ ਪਹਿਲਾਂ ਕਿ ਮੈਂ ਜੱਜ ਸਾਹਿਬਾਨ ਨੂੰ ਉਹਨਾਂ ਦੇ ਕਮੈਂਟਸ ਲਈ ਬੁਲਾਵਾਂ, ਮੈਂ ਆਪ ਨਾਲ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੀ ਹਾਂ। ਸਾਧ ਸੰਗਤ ਜੀ, ਲੱਗਿਆ ਕਿ ਆਪ ਨੇ ਸੈਮੀਨਾਰ ਵਿੱਚ ਬੜੇ ਦੁੱਖ ਦੀ ਗੱਲ ਹੈ ਤੋਂ ਬਾਅਦ ਦੂਸਰੇ ਬੱਚਿਆਂ ਨੂੰ ਕਿ ਜਦੋਂ ਵੀ ਇੱਦਾਂ ਦਾ ਪ੍ਰੋਗਰਾਮ ਹੋਵੇ ਬਾਹਰ ਬਹਿਣ ਦੀ ਬਜਾਏ ਹਾਲ ਵਿੱਚ ਬੈਠ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਿਆ। ਸਾਡਾ ਇਹ ਸੈਮੀਨਾਰ ਰੱਖਣ ਦਾ ਮਤਲਬ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਧਰਮ ਤੋਂ ਐਜੂਕੇਟ ਕਰਨਾ ਤੇ ਟਰੋਫੀਜ਼ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਰੱਖੀਆਂ ਗਈਆਂ ਹਨ ਤਾਂ ਕਿ ਆਪਣੇ ਸਿੱਖ ਵਿਰਸੇ ਨਾਲ ਜੁੜਨ। ਸਾਧ ਸੰਗਤ ਜੀ, ਹੁਣੇ ਹੀ ਅਸੀਂ 10ਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾਇਆ ਹੈ। ਗੁਰਪੁਰਬ ਮਨਾਉਣ ਦਾ ਤਾਂ ਹੀ ਫਾਇਦਾ ਹੈ ਕਿ ਜੇ ਅਸੀਂ ਗੁਰੂਆਂ ਦੇ ਦੱਸੇ ਮਾਰਗ ਤੇ ਚੱਲੀਏ। ਸਾਡੇ ਗੁਰੂ ਸਾਹਿਬਾਨ ਨੇ ਆਪਣੇ ਛੋਟੇ ਛੋਟੇ ਬੱਚੇ ਸਾਡੇ ਤੋਂ ਵਾਰ ਦਿੱਤੇ। ਇਹ ਸਰਦਾਰੀਆਂ ਐਵੇਂ ਨਹੀਂ ਮਿਲੀਆਂ, ਇਹਨਾਂ ਦੇ ਪਿੱਛੇ ਸਿੱਖੀ ਦਾ ਖੂਨੀ ਇਤਿਹਾਸ ਹੈ। ਸਿੱਖਾ ਖੂਨੀ ਪੱਤਰੇ ਤੇਰੇ ਇਤਿਹਾਸ ਦੇ ਹਨ, ਜਰਾ ਪੰਨਾ ਉਲਟਾ ਕੇ ਦੇਖ ਤਾਂ ਸਹੀ। ਇਸ ਸਿੱਖੀ ਦੀ ਆਨ ਤੇ ਸ਼ਾਨ ਦੀ ਖਾਤਰ ਸਿੰਘਾਂ ਨੇ ਬਹੁਤ ਹੀ ਕੁਰਬਾਨੀਆਂ ਦਿੱਤੀਆਂ। ਅਸੀਂ ਰੋਜ਼ ਹੀ ਅਰਦਾਸ ਵਿੱਚ ਇਹ ਸਰਵਣ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਕਟਾਏ, ਖੋਪਰੀਆਂ ਦੁਹਾਈਆਂ, ਆਰਿਆਂ ਨਾਲ ਚਰਾਏ ਗਏ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦ ਅਸੀਂ ਬੰਦ ਕਟਾਏ ਕਹਿੰਦੇ ਹਾਂ ਤਾਂ ਅਸੀਂ ਭਾਈ ਮਨੀ ਸਿੰਘ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਬੰਦ ਕਟਾਏ ਸੀ। ਤੇ ਭਾਈ ਤਾਰੂ ਸਿੰਘ ਨੇ ਸਿੱਖੀ ਸਿਦਕ ਨਹੀਂ ਹਾਰਿਆ ਸੀ, ਭਾਵੇਂ ਆਪਣੀ ਖੋਪਰੀ ਲੁਹਾ ਦਿੱਤੀ ਸੀ। ਤੇ ਮੀਰ ਮੰਨੂ ਦੀ ਜੇਲ੍ਹ ਵਿੱਚ ਜੋ ਲਾਹੌਰ ਵਿੱਚ ਬੀਬੀਆਂ ਸੀ, ਉਹਨਾਂ ਨੂੰ ਅਕੈਦ ਤੇ ਸਹਿ ਕਸ਼ਟ ਝੱਲਣੇ ਪਏ ਸਨ, ਪਰ ਫਿਰ ਵੀ ਉਹਨਾਂ ਨੇ ਸਿੱਖੀ ਸਿਦਕ ਨਹੀਂ ਹਾਰਿਆ।
ਬੱਚਿਆਂ ਦੇ ਟੋਟੇ ਗਲਾਂ ਵਿੱਚ ਪਵਾ ਕੇ ਫਿਰ ਵੀ ਕਿਹਾ ਕਿ ਤੇਰਾ ਭਾਣਾ ਮਿੱਠਾ ਲਾਗੇ। ਪਰ ਅੱਜ ਜਦੋਂ ਅਸੀਂ ਬੜੇ ਆਰਾਮ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਹੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਸਦਕੇ ਸਰਦਾਰ ਅਖਵਾਉਂਦੇ ਹਾਂ, ਤਾਂ ਕਿ ਅਸੀਂ ਸਿੱਖੀ ਵਿੱਚ ਪੱਕੇ ਹਾਂ? ਨਹੀਂ, ਅਸੀਂ ਸਿੱਖੀ ਤੋਂ ਦੂਰ ਹੀ ਨਹੀਂ, ਪਰ ਆਪਣੇ ਬੱਚਿਆਂ ਨੂੰ ਵੀ ਸਿੱਖੀ ਤੋਂ ਦੂਰ ਕਰ ਰਹੇ ਹਾਂ। ਮੈਂ ਕੱਲ ਵੀ ਕਿਹਾ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਛੀ ਤੋਂ ਅੱਛੀ ਸਿੱਖਿਆ ਦਿੰਦੇ ਹਾਂ। ਆਪਣੀ ਲੈਂਗੁਏਜ ਤੇ ਆਪਣੇ ਜੋੜਨ ਦੇ ਕੋਲ ਸਮਾਂ ਨਹੀਂ ਹੈ। ਜਿਸ ਗੁਰੂ ਦਾ ਅੱਜ ਅਸੀਂ ਗੁਰਪੁਰਬ ਮਨਾ ਰਹੇ ਹਾਂ, ਉਹਨਾਂ ਨੇ ਕਿਹਾ ਹੈ ਕਿ ਖਾਲਸਾ ਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ परमात्मा की मौज, खालसा मेरो रूप है खास, खालसे मैं हूँ करो निवास। अगे गुरु जी फरमाते हैं कि जब तक खालसा रहे न्यारा, तब तक तेज दऊँ मैं सारा, जावे करे विपरन की रीत, मैं ना करूँ इनकी प्रतीत। सिखो कि असी अज गुरु जी के हुक्मां ते चलते हाँ। गुरपुरब मनाउण दा तां ही फायदा है जे कि असी अपनी अगली पनीरी नूं गुरु दे लड़ लाइए। ईस्ट अफ्रीकन रामगढ़िया बोर्ड की एजुकेशन कमेटी ते गुरु नानक पाठशाला अपने बच्चों नूं अपनी लैंगुएज ते गुरमत की सिक्ख्या देण लई ही खोली गई है, ते असी इस विच तां ही सफल होवांगे जेकर तुसी साडा साथ दिओगे। सो मैं तुहानूं रिक्वेस्ट करदी हाँ, अपने बच्चों नूं गुरमत ते पंजाबी की सिक्ख्या लई गुरुद्वारा साहिब लैके आओ। इत्थे हर शनिवार 2 ਤੋਂ 4 ਵਜੇ तक क्लासां लगदियां ਹਨ, जिस बच्चों नूं पंजाबी पढ़ाई जाती है, गुरबाणी का पाठ भी सिखाया जाता है, सिख इतिहास तो भी जाणू करवाया जाता है। गुरुद्वारा साहिब वालों ट्रांसपोर्ट भी प्रोवाइड की जाती है। सो तुहानूं ये रिक्वेस्ट की जाती है कि जी इन्हां सेवावां का लाभ उठाओ ते अपने बच्चों नूं बाणी ते बाणे नाल जोड़ो ते गुरु दियां खुशियां प्राप्त करो। साध संगत जी, 7 साल की उम्र तक बच्चा एक कच्ची मिट्टी की न्याई होंदा है, उसनों जिधर मर्जी जोड़ दिओ कि जे तुसी हुण उन्हां नूं सिक्खी नाल जोड़ोगे तो बच्चे बड़े होकर भी गुरु की सिक्खी तो दूर नहीं जाणगे। आस करदी हाँ कि तुसी मेरी ये बेनती वाल जरूर ध्यान दिओगे ते बच्चों नूं गुरुद्वारा साहिब पंजाबी ते गुरमत सिक्ख्या लई लैके आओगे। सो आपदा ज़्यादा समा ना लैंदे होए मैं अज दे साडे जज साहिबान कवलजीत कौर पास बेनती करती हाँ कि वो स्टेज ते आण ते अपने विचार तुहाडे सामने रखण। मिसेज कवलजीत कौर जिहड़ा बच्चों का प्रोग्राम होया उहदे ते कमेंट करनगे। वाहिगुरु जी का खालसा, वाहिगुरु जी की फतेह। All protocols observed. I do know this Punjabi, but I've been so used to giving speeches in English that Punjabi khatam ho jandi hai kite kite. So my comments will be generally on all the children that participated. It is really amazing to see that our children's knowledge is increasing day by day about Sikhism. And not only Sikhism, they are able to recite in Punjabi, which is very, very good. It is our mother tongue. अपनी माँ बोली है जो सारियां नूं आनी चाहिदी है. It is just that some of us are very fluent in it and some of us are not. The preference for the marks and the seminar itself is Punjabi, but the option is also given that the children could speak in English as well. So without being partial to those who spoke in English and those who spoke in Punjabi, we have awarded the marks.
So I want to say that the children are doing so well. It is really good to see how our Gurmat school is coming up. South Sea as well as Pangani here. Both sides, the initiative is excellent. The fact that we are teaching our children right from the time they are here in school, it is very, very good. Now the marks are usually awarded when giving a speech. We look at the style that you have stood in front of everybody, how you poise yourself, your voice, how the voice carries out. And today, all of you did an excellent job. Can we please clap for the children? Children, it is amazing to see how you bring yourself in front of the audience without being scared that so many people are sitting in front of you. It is a very difficult task for anyone to stand on stage and speak fluently. We do get nervous, we start making mistakes. But you have been so good at it. You should clap for yourselves as well. So we are looking at the fluency contact, the fluency of your language, how you speak, your pronunciation. It was excellent. It was good. Eye contact. Now, what we mean by eye contact? You are not only supposed to read from the paper in front of you. Yesterday, I was not here, but I'm told that some children read and recited without a paper, which is really excellent because they had memorized everything and they were younger than the groups that we had today. Today, everyone used a paper. Eye contact means how many times do you lift your eyes from your paper to look at the audience. You need to do that. It is like speaking on television. You have the paper in front of you, but you are actually looking at the audience. So eye contact is very, very important. When we do such seminars, we are exposing our children to our community, our history, which is very, very important for our young ones to learn. It's important because they need to know what is the difference. Although we live in a diverse society, we are from all places, but we are one. So it is very important that we should also learn our own religion, but at the same time learn about other religions also, so that you can compare the two. It is disheartening to see when we meet Sikh people who have actually become Christians, who have become Hindus. I have been to church because if you're invited, you go. And there's a time that there was a Singh who was married to an African, and he became a pastor. So you can see the difference. I mean, you are leaving your own religion and you are finding something good in another religion. But you see, you have already diverted from your own religion. So you are not a person who can stick to what our Guru Sahibs have told us. And that is the most important thing. We should remain in Sikhism. We should teach our children to remain in Sikhism.
bring them to the Gurdwara, teach them part. There's a time Mr. Avtar Singh said on stage, Maa Boli is very important. It is the Maa who teaches the children the Boli. ਜਦੋਂ ਅਸੀਂ ਸਵੇਰੇ ਸਵੇਰੇ ਬੱਚਿਆਂ ਦੇ ਸਿਰ ਵਾਹੁੰਦੇ ਹਾਂ, ਅਸੀਂ ਉਹਨਾਂ ਨੂੰ ਪਾਠ ਸਿਖਾਉਂਦੇ ਹਾਂ, and that is how they come to learn. As much as they speak English, but they have the basic foundation of Punjabi, of Sikhism, of being able to read Punjabi. Writing may be a problem sometimes, but reading, as much as you can read, it is very, very good. So it is important to teach our kids all the aspects of our religion, all the aspects of our language, which is really, really very good. In 2019, we had a similar symposium in South Sea. It was in Sikh Union Club, but arranged by the youth. It was also very good, and there were winners who were supposed to go to USA, and they did go. In fact, I think 2 or 3 of our students went from the Gurmat schools, and as much as they didn't win anything, but to reach that level was amazing. They could be exposed to different things. And this is why it is important for us to hold these seminars more often, so that our children can learn more and more about their own language, about their own religion. With that, I come to the end of my speech. Thank you so much. Vaheguru Ji Ka Khalsa, Vaheguru Ji Ki Fateh. ਥੈਂਕਸ ਮਿਸਿਸ ਕਵਲਜੀਤ ਕੌਰ। ਇਹ ਸਾਡੇ ਅੱਜ ਦੇ ਜੱਜ ਸਨ। ਇਹ SCLP ਪ੍ਰਾਇਮਰੀ ਸਮਾਲ ਸਕੂਲ ਦੇ ਡਿਪਟੀ ਪ੍ਰਿੰਸੀਪਲ ਹਨ, ਅਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਅੱਜ ਜੱਜ ਸਾਹਿਬਾਨ ਦੀ ਸੇਵਾ ਨਿਭਾਈ। ਅਤੇ ਹੁਣ ਮੈਂ ਸਾਡੇ ਅੱਜ ਦੇ ਚੀਫ ਜੱਜ ਮਿਸਿਜ ਰਤਨ ਕੌਰ ਚਾਨਾ ਪਾਸ ਬੇਨਤੀ ਕਰਦੀ ਹਾਂ ਕਿ ਸਟੇਜ 'ਤੇ ਆਉਣ, ਅਤੇ ਜਿਹੜੇ ਸਾਰੇ ਗਰੁੱਪਸ 1 2 3 4 5 ਦੇ ਵਿਨਰ ਹਨ, ਫਸਟ ਸੈਕਿੰਡ ਥਰਡ, ਉਹਨਾਂ ਬਾਰੇ ਅਨਾਊਂਸ ਕਰਨ ਅਤੇ ਆਪਣੇ ਕਮੈਂਟਸ ਦੇਣ। ਮਿਸਿਜ ਰਤਨ ਕੌਰ ਚਾਨਾ। ਸਤਿਕਾਰਯੋਗ ਈਸਟ ਅਫਰੀਕਨ ਰਾਮਗੜੀਆ ਬੋਰਡ ਦੇ ਸਾਰੇ ਆਫੀਸ਼ੀਅਲ, ਪ੍ਰੈਜ਼ੀਡੈਂਟ, ਸੈਕਟਰੀਜ਼, ਟਰਸਟੀਜ਼ ਅਤੇ ਈਸਟ ਅਫਰੀਕਨ ਰਾਮਗੜੀਆ ਬੋਰਡ ਦੇ ਐਜੂਕੇਸ਼ਨ ਕਮੇਟੀ ਦੇ ਚੇਅਰਮੈਨ, ਉਹਨਾਂ ਦੇ ਸਾਰੇ ਮੈਂਬਰ ਅਤੇ ਗੁਰੂ ਨਾਨਕ ਗੁਰਮਤ ਪਾਠਸ਼ਾਲਾ ਦੀ ਹੈਡ ਮਿਸਟਰਸ ਹਰਜਿੰਦਰ ਕੌਰ ਬਾੜਾ ਅਤੇ ਇਹਨਾਂ ਦੇ ਸਾਰੇ ਟੀਚਰਸ, ਸਿੱਖ ਵੂਮਨ ਸੁਸਾਇਟੀ ਦੀਆਂ ਸਾਰੀਆਂ ਭੈਣਾਂ, ਪਾਸਟ ਚੇਅਰਪਰਸਨਸ, ਵੀਰੋ ਅਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਇਹ ਸੈਮੀਨਾਰ ਚੱਲ ਰਿਹਾ ਹੈ ਅਤੇ 60 ਤੋਂ ਉੱਪਰ ਬੱਚਿਆਂ ਨੇ ਹਿੱਸਾ ਲਿਆ, ਜਿਹੜਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ 60 ਬੱਚਿਆਂ ਨੇ ਪੰਜਾਬੀ 'ਚ ਜ਼ਿਆਦਾਤਰ ਪੰਜਾਬੀ ਵਿੱਚ ਬੋਲੇ ਹਨ ਅਤੇ ਥੋੜ੍ਹੇ ਜਿਹੇ ਇੰਗਲਿਸ਼ 'ਚ ਵੀ ਬੋਲੇ, ਪਰ ਇਹ ਬੜੀ ਅੱਛੀ ਗੱਲ ਹੈ ਕਿ ਸਾਡੇ ਬੱਚੇ
ਪੰਜਾਬੀ 'ਚ ਅੱਛੀ ਤਰ੍ਹਾਂ ਕਮਿਊਨੀਕੇਟ ਕਰ ਰਹੇ ਹਨ ਅਤੇ ਇੱਥੇ ਤੱਕ ਕਿ ਸਪੀਚ ਵੀ ਦੇ ਰਹੇ ਹਨ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨੀ ਤੇ ਸਾਨੂੰ ਵੱਖੋ ਵੱਖ ਉਹਨਾਂ ਦੀ ਜਿਹੜੇ ਜੀਵਨ ਦੇ ਸਿਧਾਂਤ ਸੀਗੇ ਸਾਨੂੰ ਦਰਸਾਏ ਤੇ ਬਹੁਤ ਹੀ ਖੂਬੀ ਨਾਲ ਉਹਨਾਂ ਨੇ ਸਾਨੂੰ ਦੱਸਿਆ ਤੇ ਸਾਡੇ ਸਾਰਿਆਂ ਦਾ ਬਹੁਤ ਹੀ ਦਿਲ ਖੁਸ਼ ਹੋਇਆ ਕਿ ਉਹਨਾਂ ਦੀ ਵੋਕੈਬਲਰੀ ਤੇ ਉਹਨਾਂ ਦੀ ਸਮਝ ਬਹੁਤ ਅੱਛੀ ਤਰ੍ਹਾਂ ਅੱਗੇ ਵਧ ਰਹੀ ਹੈ। ਮੈਨੂੰ ਇਹ ਵੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਉਹਨਾਂ ਦੇ ਪੇਰੈਂਟਸ ਜਿਹੜੇ ਹੈ ਉਹ ਪੂਰਾ ਲੈ ਰਹੇ ਹਨ, ਇੰਟਰਸਟ ਲੈ ਰਹੇ ਹਨ ਅਤੇ ਸਾਨੂੰ ਇਹ ਤੋਂ ਵੀ ਜ਼ਿਆਦਾ ਮਿਹਨਤ ਕਰਨੀ ਪਏਗੀ ਕਿ ਸਾਡੇ ਬੱਚੇ ਗੁਰਮਤ ਵੱਲ ਚੱਲਣ ਤਾਂ ਕਿ ਅਗਲੀ ਪਨੀਰੀ ਜਿਹੜੀ ਹੈਗੀ ਹੈ ਸਾਡੀ ਸਿੱਖੀ ਇਹ ਤੋਂ ਵੀ ਜ਼ਿਆਦਾ ਵਧੇ। ਤਾਂ ਜ਼ਿਆਦਾ ਸਾਨੂੰ ਇਸ ਵੱਲ ਧਿਆਨ ਦੇਣਾ ਪਏਗਾ ਕਿ ਘਰ ਵਿੱਚ ਅਸੀਂ ਪੰਜਾਬੀ ਬੋਲੀਏ ਤਾਂ ਕਿ ਬੱਚੇ ਇਹ ਜਿਹੜੀ ਸਾਡੀ ਮਾਂ ਬੋਲੀ ਹੈ ਇਸ ਤੋਂ ਦੂਰ ਨਾ ਜਾਣ, ਇਹ ਬੋਲੀ ਜਾਣਗੇ ਤੇ ਗੁਰਮਤ ਦੇ ਨਾਲ ਜ਼ਰੂਰ ਸਿਖਾਲੀ ਤਰ੍ਹਾਂ ਜੁੜ ਸਕਦੇ ਹਨ। ਮੈਂ ਇੱਕ ਸਾਡੇ ਸਪੀਕਰ ਨੇ ਸਾਡੇ ਬੱਚਾ ਜਿਹੜਾ ਸੀਗਾ ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਸੀਗਾ ਕਿ ਸਾਰੀ ਕਮੇਟੀ ਦੇ ਵਿੱਚ ਨਾ ਇੱਥੇ ਜੈਂਟਸ ਹਨ ਸਾਰੇ ਤੇ ਲੇਡੀਜ਼ ਨਹੀਂ ਹਨ। ਉਹ ਬੋਲ ਰਹੀ ਸੀਗੀ ਸਾਡੀਆਂ ਔਰਤਾਂ ਦੀ ਜਗ੍ਹਾ ਜਿਹੜੀ ਕਿ ਇੱਕ ਕੁਐਸਚਨ ਹੈਗਾ ਇਹਦੇ ਵਿੱਚ ਕਿ ਲੀਡਰਸ਼ਿਪ ਲੇਡੀਜ਼ ਲੀਡਰਸ਼ਿਪ ਮੈਂ ਭੈਣਾਂ ਨੂੰ ਇਹ ਮੈਂਬਰਸ਼ਿਪ ਲੈਣ ਲਈ ਤੁਸੀਂ ਸੋਚ ਸਕਦੇ ਹੋ ਕਿ ਸਿੱਖਾਂ ਦੀ ਤਰੱਕੀ ਕਿੰਨੀ ਸਪੀਡ 'ਤੇ ਚੱਲ ਰਹੀ ਹੈ ਕਿ 25 ਸਾਲ ਔਰਤਾਂ ਨੂੰ ਲੱਗ ਗਿਆ ਕਿ ਸਾਨੂੰ ਮੈਂਬਰ ਬਣਾਓ। ਹਾਲੇ ਪਤਾ ਨਹੀਂ ਕਮੇਟੀ 'ਚ ਆਉਣ ਲਈ ਕਿੰਨੇ ਸਾਲ ਲੱਗਣਗੇ ਪਰ ਐਟਲੀਸਟ ਅਸੀਂ ਤੁਰ ਧੰਨਵਾਦ ਕਰਦੇ ਹਾਂ। ਪਰ ਮੈਂ ਤੁਹਾਨੂੰ ਇਹ ਯਕੀਨ ਦਿਵਾਉਂਦੀ ਹਾਂ ਕਿ ਜਦੋਂ ਭੈਣਾਂ ਅਤੇ ਵੀਰ ਰਲ ਕੇ ਕਮਿਊਨਿਟੀ ਦਾ ਕੰਮ ਕਰਨਗੇ ਕਮਿਊਨਿਟੀ ਦੀ ਤਰੱਕੀ ਹੋਏਗੀ। ਅਸੀਂ ਦੂਸਰੀਆਂ ਕਮਿਊਨਿਟੀਆਂ ਦੇ ਨਾਲ ਜਿਹੜੀਆਂ ਕਿ ਸਾਡੀਆਂ ਗੁਆਂਢੀ ਕਮਿਊਨਿਟੀਜ਼ ਹੈਗੀਆਂ ਜਿਹੜੀਆਂ ਅੱਗੇ ਇੰਨੀਆਂ ਵੱਧ ਗਈਆਂ ਹਨ ਅਸੀਂ ਵੀ ਉਹਨਾਂ ਦੇ ਨਾਲ ਮਿਲ ਸਕਾਂਗੇ। ਭੈਣਾਂ ਤੋਂ ਮੇਰੇ ਵੀਰੋ ਡਰੋ ਨਾ, ਭੈਣਾਂ ਤੁਹਾਡੇ ਨਾਲ ਕੰਮ ਕਰਕੇ ਕਮਿਊਨਿਟੀ ਦਾ ਕੰਮ ਹੀ ਕਰਨਗੀਆਂ ਤੇ ਆਪਣਾ ਸਾਰਿਆਂ ਦਾ ਨਾਮ ਅੱਗੇ ਹੋਏਗਾ। ਹੁਣ ਮੈਂ ਇਸ ਵਾਪਸ ਸੈਮੀਨਾਰ 'ਤੇ ਆਉਂਦੀ ਹਾਂ ਕਿ ਤਕਰੀਬਨ ਜਿਸ ਤਰ੍ਹਾਂ ਪਹਿਲਾਂ ਦੱਸਿਆ ਹੈ 60 ਬੱਚਿਆਂ ਨੇ ਹਿੱਸਾ ਲਿਆ ਇਸ ਸੈਮੀਨਾਰ ਦੇ ਵਿੱਚ ਤੇ ਇਹਦੇ ਵਿੱਚ 5 ਗਰੁੱਪ ਸਨ। ਇਹ ਬੱਚੇ ਜਿਹੜੇ ਹੈਗੇ 3-4 ਸਕੂਲ ਤੋਂ ਆਏ ਸਨ। ਸਾਊਥ ਸੀ ਵਿੱਚ ਬੱਚੇ ਹਨ, ਗੁਰੂ ਨਾਨਕ ਪਾਠਸ਼ਾਲਾ ਇੱਥੇ ਰਾਮਗੜੀਆ ਬੋਰਡ ਦਾ ਜਿਹੜਾ ਪਾਠਸ਼ਾਲਾ ਹੈ ਉਹਦੇ ਸਨ ਅਤੇ ਨਾਨਕ ਸਰ ਉਹਦੇ ਬੱਚੇ ਇੱਥੇ ਆਏ ਸਨ ਔਰ ਸ਼ਾਇਦ 1-2 ਬੱਚੇ ਇੰਡੀਵਿਜੂਅਲ ਬਾਹਰਲੇ ਵੀ ਆਏ ਇਸ 'ਚ ਹਿੱਸਾ ਲੈਣ ਵਾਸਤੇ। ਮੈਂ ਪਹਿਲੇ ਗਰੁੱਪ ਦੇ ਵਿੱਚ 12 ਬੱਚੇ ਸਨ ਤੇ ਮੈਂ ਤੁਹਾਨੂੰ ਉਹਨਾਂ ਦੇ ਰਿਜ਼ਲਟਸ ਦੱਸਦੀ ਹਾਂ। ਸਾਨੂੰ ਕਾਫੀ ਤਕਲੀਫ ਆਈ ਹੈ ਇਹਨਾਂ ਨੂੰ ਜੱਜ ਕਰਨ ਦੇ ਵਿੱਚ ਕਿਉਂਕਿ ਸਾਰਿਆਂ ਨੇ ਬਹੁਤ ਅੱਛਾ ਬੋਲੇ ਤੇ ਪਰ ਫਿਰ ਵੀ ਅਸੀਂ ਫਸਟ ਸੈਕਿੰਡ ਥਰਡ ਤਾਂ ਦੇਣਾ ਹੀ ਹੈ ਇਨਾਮ ਪਰ ਦੂਸਰਿਆਂ ਨੂੰ ਵੀ ਐਪਰੀਸ਼ੀਏਟ ਕੀਤਾ ਜਾਏਗਾ। ਨੰਬਰ 1 ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਹੈ ਤਨਵੀਰ ਸਿੰਘ ਸੂਰ। ਕੀ ਉਹ ਬੱਚਾ ਹਾਜ਼ਰ ਹੈ ਇੱਥੇ? ਤਨਵੀਰ ਸਿੰਘ ਸੂਰ ਅੱਛਾ ਜੀ। ਹਰਜਿੰਦਰ ਆਵੇ ਪ੍ਰਾਈਜ਼ ਲੈਣ ਲਈ।
ਅੱਛਾ ਜੀ, ਅਸੀਂ ਤੁਹਾਨੂੰ ਪਹਿਲਾਂ ਦੱਸ ਦਿੰਨੇ ਹਾਂ ਕਿ ਕਿਹਨਾਂ ਬੱਚਿਆਂ ਨੂੰ ਫਸਟ ਸੈਕਿੰਡ ਥਰਡ ਮਿਲਿਆ ਹੈ ਤੇ ਬਾਅਦ ਦੇ ਵਿੱਚ ਇਨਾਮ ਦਿੱਤੇ ਜਾਣਗੇ। ਪਹਿਲੇ ਗਰੁੱਪ ਦੇ ਵਿੱਚ ਨੰਬਰ 1 ਪਹਿਲੀ ਫਸਟ ਆਏ ਰਣਵੀਰ ਸਿੰਘ सूर, दूसरे है मन्नत कौर बमरा और तीसरा है ओके मन्नत कौर बाड़ा और तीसरे नंबर पे है गुरकिरत कौर। ग्रुप 2 ਉਹਦੇ ਵਿੱਚ ਤਕਰੀਬਨ 23 ਬੱਚੇ ਸਨ। फर्स्ट आई है सानिया कौर सूद, नंबर 2 नवजोत सिंह मथारू, नंबर 3 जसलीन कौर बाड़ा। ग्रुप नंबर 3 पहले नंबर पे है जसकिरत कौर मथारू, नंबर 2 पे है जसमीत कौर पट्टी, जसमीत कौर पट्टी और नंबर 3 ते है कृपाल सिंह मथारू। ग्रुप 4 पहले नंबर पे है सुखमनी कौर, नंबर 2 गुरनीत कौर जंडू और नंबर 3 वनीत कौर पमरा। ग्रुप 5 साडा अखीरला ग्रुप सीगा। नंबर 1 इज अश्विन कौर मथारू, थैंक यू वेरी मच। नंबर 2 पवित्र सिंह मथारू ਅਤੇ तीसरे नंबर पे है मनप्रीत कौर तंजल। ਇਹ ਸਨ ਸਾਡੇ ਇਸ ਸੈਮੀਨਾਰ ਦੇ ਵਿਨਰਸ, ਪਰ ਸਾਰਿਆਂ ਨੂੰ ਹੀ ਐਪਰੀਸ਼ੀਏਟ ਕੀਤਾ ਜਾਏਗਾ। ਹੁਣ ਭੈਣ ਜੀ ਹਰਜਿੰਦਰ ਕੌਰ ਦੱਸਣਗੇ ਕਿ ਕਦੋਂ ਦੇਣੇ ਇਹਨਾਂ ਨੂੰ ਪ੍ਰਾਈਜ਼ਸ। ਹਾਂਜੀ ਆਜੋ। ਥੈਂਕ ਯੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। थैंक यू मिस रतन कौर चाना। ਅਸੀਂ ਜਿਹੜੇ ਬੱਚੇ ਫਸਟ ਸੈਕਿੰਡ ਥਰਡ ਨਹੀਂ ਹਨ ਆਏ ਹਨ, ਜਿਨ੍ਹਾਂ ਨੇ ਪੰਜਾਬੀ ਵਿੱਚ ਬੋਲੇ ਹਨ, ਅਸੀਂ ਉਹਨਾਂ ਨੂੰ ਵੀ ਕੰਸੋਲੇਸ਼ਨ ਪ੍ਰਾਈਜ਼ ਦੇ ਰਹੇ ਹਾਂ ਤੇ ਜਿੰਨਿਆਂ ਵੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਅਸੀਂ ਸਾਰਿਆਂ ਨੂੰ ਹੀ ਸਰਟੀਫਿਕੇਟ ਦੇ ਰਹੇ ਹਾਂ। ਬੱਚਿਓ ਥੋੜੀ ਦੇਰ ਵੇਟ ਕਰੋ, ਤੁਹਾਨੂੰ ਟਰੋਫੀ ਹੁਣੇ ਹੀ ਮਿਲ ਜਾਣਗੀਆਂ। ਥੋੜਾ ਜਿਹਾ ਟਾਈਮ ਸਾਨੂੰ ਹੋਰ ਦਿਓ। ਸਭ ਤੋਂ ਪਹਿਲਾਂ ਕੰਸੋਲੇਸ਼ਨ ਪ੍ਰਾਈਜ਼ ਦਿੱਤੇ ਜਾਣਗੇ ਜਿਹੜੇ ਬੱਚੇ ਪੰਜਾਬੀ ਵਿੱਚ ਬੋਲੇ ਹਨ। ਪਹਿਲਾਂ ਗਰੁੱਪ 1 ਦੇ ਬੱਚੇ ਹਨ ਗੁਰਸੀਸ ਕੌਰ ਕੜਿਆਲ, ਗੁਰਸੀਸ ਕੌਰ ਕੜਿਆਲ। ਇਹ ਬੱਚੀ
ने अपनी स्पीच पंजाबी विच कीती है। बहुत ही अच्छे तरह दे नाल, छोटी जी बच्ची है, बहुत ही अच्छे तरह दे नाल इन्हें अपनी स्पीच कीती है। असी ट्रॉफीज दे नाल बच्चों नूं माला भी दे रहे हाँ कि साडे भैन जी कुलजिंदर कौर विरदी ने सानू माला दित्तियां हन, तो असीं उन्हां नूं कहा कि जदों असीं बच्चों नूं ट्रॉफी ते कॉन्सोलेशन प्राइज सर्टिफिकेट देवांगे उस दे नाल ही एक माला दे दांगे। सो मैं गुरसीस कौर कड़ियाल इस ये सेवा निभाणगे मिसेज छिंदी कौर सग्गू। असी पहला लेडीज तो ही स्टार्ट करते हैं। मिसेज छिंदी कौर सग्गू इन्हां नूं कॉन्सोलेशन प्राइज देणगे। उस तो बाद हरवीर सिंह कलसी हरवीर सिंह कलसी हरवीर सिंह कलसी हरवीर सिंह कलसी जे दरबार विच नहीं, जे उन्होंने कोई भी रिलेटिव है उन्होंने पेरेंट्स तो वो आ सकते हैं। हरवीर सिंह कलसी तो बाद निर्वाणा कौर नागी। जिन्हों भी बच्चों के मैं नाम बोलांगी जिन्होंने कॉन्सोलेशन प्राइज देने हैं वो प्लीज़ इत्थे आके खड़े हो जाओ स्टेज के अगे। निर्वाणा कौर कलसी, निर्वाणा कौर नागी, हरवीर सिंह कलसी, गनीब कौर सग्गू, इस तो बाद दूसरे ग्रुप के बच्चे हैं साहिबजोत सिंह। ये सारे बच्चों को कॉन्सोलेशन प्राइज देने हैं। प्लीज़ पहले इत्थे आके खड़े हो जाओ फिर असी तुहानू कॉन्सोलेशन प्राइज दे देंगे। उस तो बाद हरदीत सिंह, उस तो बाद सनमीत कौर जंडू, मनवीर सिंह तुप्पड़, सिमरन कौर, जोजित ढींगरा, मनशेर सिंह रेनू,
ਹਰਸਿਮਰ ਕੌਰ ਹੁੰਜਨ। ਲੱਗਦਾ ਗੁਰਮਤਿ ਸਕੂਲ ਦੇ ਬੱਚੇ ਇੱਥੇ ਹਾਜ਼ਰ ਨਹੀਂ ਹਨ। ਤਰਨ ਕੌਰ ਸੋਹਲ। ਗੁਰਮਤਿ ਸਕੂਲ ਦੇ ਬੱਚੇ ਤਰਨ ਕੌਰ ਸੋਹਲ। ਅਰਸ਼ਦੀਪ ਕੌਰ ਸੇਖੋਂ। ਮਿਸੇਜ ਅਸ਼ਵਿੰਦਰ ਕੌਰ ਮਠਾਰੂ। ਉਹ ਇਹਨਾਂ ਨੂੰ ਕੌਂਸੋਲੇਸ਼ਨ ਪ੍ਰਾਈਜ਼ ਦੇਣਗੇ। ਉਸ ਤੋਂ ਬਾਅਦ ਮਿਸੇਜ ਇੰਦਰਜੀਤ ਕੌਰ, ਮਿਸੇਜ ਇੰਦਰਜੀਤ ਕੌਰ ਮੁੱਦੜ ਤੇ ਮਿਸੇਜ ਸਤਵਿੰਦਰ ਕੌਰ ਮੁੱਦੜ। ਤੁਸੀਂ ਇਹ ਸੇਵਾ ਨਿਭਾਉਣ ਦੀ ਕਿਰਪਾਲਤਾ ਕਰਨੀ। ਪਹਿਲੇ 3 ਬੱਚਿਆਂ ਨੂੰ ਮਿਸੇਜ ਅਸ਼ਵਿੰਦਰ ਕੌਰ ਮਠਾਰੂ ਕੌਂਸੋਲੇਸ਼ਨ ਪ੍ਰਾਈਜ਼ ਦੇਣਗੇ। ਉਸ ਤੋਂ ਬਾਅਦ ਮਿਸੇਜ ਇੰਦਰਜੀਤ ਕੌਰ ਮਠਾਰੂ ਮੁੱਦੜ। ਤੁਸੀਂ ਪਲੀਜ਼ ਸਟੇਜ ਤੇ ਆ ਜਾਓ। ਪਹਿਲੇ 3 ਬੱਚਿਆਂ ਨੂੰ ਮਿਸੇਜ ਅਸ਼ਵਿੰਦਰ ਕੌਰ ਮਠਾਰੂ ਕੌਂਸੋਲੇਸ਼ਨ ਪ੍ਰਾਈਜ਼ ਦੇਣਗੇ ਤੇ ਫਿਰ ਇਹ ਸੇਵਾ ਨਿਭਾਉਣਗੇ ਮਿਸੇਜ ਇੰਦਰਜੀਤ ਕੌਰ ਮੁੱਦੜ। ਉਹਨਾਂ ਤੋਂ ਬਾਅਦ ਮਿਸੇਜ ਸਤਵਿੰਦਰ ਕੌਰ ਮੁੱਦੜ। ਨੈਕਸਟ ਹੈ ਅਰਸ਼ਦੀਪ ਕੌਰ ਸੇਖੋਂ, ਕੀਰਤ ਕੌਰ ਭੱਜੂ, ਸਾਧ ਸੰਗਤ ਜੀ, ਗੁਰਦੁਆਰਾ ਸੌਸੀ ਦੇ ਟੀਚਰਸ ਵੱਲੋਂ ਇਹ ਰਿਕੁਐਸਟ ਆਈ ਹੈ ਕਿ ਜਿਸ ਤਰ੍ਹਾਂ ਸਾਡਾ ਪਹਿਲਾ ਪ੍ਰੋਗਰਾਮ ਸੀ ਕਿ ਅਸੀਂ ਆਫਟਰ ਲੰਚ ਟਰੋਫੀਜ਼ ਦੇਣੀਆਂ ਹਨ ਤੇ ਉਹਨਾਂ ਦੇ ਕਮੇਟੀ ਮੈਂਬਰਸ ਵੀ ਇੱਥੇ ਆ ਰਹੇ ਹਨ ਕਿ ਬੱਚੇ ਵੀ ਉਸੇ ਵੇਲੇ ਆ ਰਹੇ ਹਨ ਕਿ ਉਹ ਕਹਿੰਦੇ ਕਿ ਤੁਸੀਂ ਵੇਟ ਕਰੋ, ਸਾਡੇ ਬੱਚਿਆਂ ਨੂੰ ਆਫਟਰ ਲੰਚ ਹੀ ਟਰੋਫੀਜ਼ ਦਿਓ ਜਿਸ ਤਰ੍ਹਾਂ ਤੁਸੀਂ ਪਹਿਲਾਂ ਅਨਾਉਂਸ ਕੀਤਾ ਸੀ। ਬੱਚਿਓ ਚੁੱਪ ਦਾ ਦਾਨ ਬਖਸ਼ੋ। ਸਾਧ ਸੰਗਤ ਜੀ, ਅਸੀਂ ਇਹ ਟਰੋਫੀ ਲੰਚ ਤੋਂ ਬਾਅਦ ਦੇ ਫਿਰ ਸੌਸੀ ਸਕੂਲ ਦੇ ਤੋਂ ਜਾਣਗੇ ਤੋਂ ਬਾਅਦ ਟਰੋਫੀ ਦਵਾਂਗੇ ਤੇ ਹੁਣ
ਨੇ ਸੰਬੋਧਨ ਹੋਣਾ ਚਾਹੁੰਦੇ ਹਨ ਤੇ ਸਰਦਾਰ ਅਵਤਾਰ ਸਿੰਘ। ਪਲੀਜ਼ ਬੱਚਿਓ ਚੁੱਪ ਦਾ ਦਾਨ ਬਖਸ਼ੋ ਤੇ ਉਹਨਾਂ ਨੂੰ ਸੁਣਨ ਦੀ ਕਿਰਪਾਲਤਾ ਕਰਨੀ। ਅਸੀਂ ਲੰਚ ਤੋਂ ਬਾਅਦ ਸਰਟੀਫਿਕੇਟ, ਟਰੋਫੀ ਤੇ ਕੰਸੋਲੇਸ਼ਨ ਪ੍ਰਾਈਜ਼ ਤੇ ਨਾਲ ਮਾਲਾ ਇਕੱਠੇ ਹੀ ਦੇ ਦੇਵਾਂਗੇ। ਫਿਰ ਅਸੀਂ ਪਹਿਲਾਂ